आवाजे कम टीवी देख रहे सारे श्रोत्यां दा जी आयां नूं कहिंदे होए स्वागत करदे आं जी। ते अज दे इस खास प्रोग्राम दे विच आप समूह श्रोत्यां दे नाल जिहड़ी गल्लबात जिहड़ी विचार आपां सांझी करन जा रहे हां, उस विचार नूं सांझी करन तों पहलां आप जी नूं दसदे जाइए कि सिख पंथ सिख कौम दे विच कोई भी ऐसा दिहाड़ा नहीं जदों खालसे ने अपनी चढ़दी कला दे सतगुर सच्चे पातशाह जी बाणी अते बाणे दे धारनी सिंघां ने जुझारू जीवन दे विच अपनियां कुरबानियां ना कीतियां होण ते अज दे मौजूदा समें दे अंदर जिस सिक्खी की फुलवाड़ी नूं असीं देख रहे हां उस सिक्खी की फुलवाड़ी नूं जिउंदे रखण वास्ते गुरु कलगीधर पिता तों लै करके अज दे मौजूदा समें तक गुरु के लालां ने अपना खून पा करके इस फुलवाड़ी नूं सिंजिया। ते अज दा जिहड़ा दिन है पहली तरीक जदों साल बदलदा है सो जिथे दुनिया दे विच लोकां नूं साल बदलदा चाह है उत्थे सिख इतिहास दे विच सिखां दे उस एक इतिहासिक पन्ने की गल करनी बड़ी जरूरी बन जाती है जिस पन्ने के उपर श्री अकाल तख्त साहब जी के जथेदार भाई गुरदेव सिंह जी कौंके जिन्ह ने पंथ की कमान उस वेले सांभी जो संत बाबा जरनैल सिंह जी खालसा पिंडरांवालियां तो बाद कौम नू लोड़ सी एकजुट हो करके ते जालम सरकारां दे नाल टाकरा लैण दी। सो अज का जिहड़ा दिन है वह जथेदार गुरदेव सिंह जी कौंके जिन्हां नू के अज की एक रात पहला जे आप कह लिए जी रात लंघ के गई है उस रात में जोड़ा वह शहीद कर दिता गया सी ते एक तरीक न जोड़ा वो संगतों को पता लगा कि जथेदार साहब न पुलिस वाल वालों बेतहाशा शहादत करके जोड़ा वह शहीद कर दिता गया है। सो उन्हों की शहादत को प्रणाम करद उस शूरबीर उस गुरु कलगीधर पिता के सपुत्र मैं कह क्योंकि खंडे बाटे का अमृत छक के पौल छक के हर एक गुरसिख गुरु कलगीधर पिता जी का सपुत्र हर एक बीबी गुरु कलगीधर पिता माता साहिब कौर जी की धी बन जाती है। सो उस नाते गुरु कलगीधर जी के पिता के सपुत्र होने के नाते उस गुरसिख ने बाणी और बाणी के धारनी रह करके अपना जीवन जिथे जीविया उत्थे पंथ के वास्ते कुरबानी करके अपना आप निशावर करके खालसे पंथ की चढ़ती कला वास्ते जिहड़ा वो योगदान पाया उन्हां बारे आपां गल करांगे। तो उन्होंने बारे गलबात करन वास्ते मेरे नाल हाजिर ने भाई कप्तान सिंह जी जिन्हां नूं आप जी बड़ी चंगी तरह जाणदे हो इतिहास दे विच भी जानकारी रखते हैं तो समाजिक ते पोलीटिकल पक्ष तो भी क्योंकि अज का जिहड़ा समां है सरोते ये मंग करता है कि सिख जिहड़ा वह केवल एक पक्ष तो ही नहीं गुरु साहब जी का भी फरमान है कि एक सूझवान सिख होना चाहिए जिहड़ा हर पक्ष नूं सोचे ते समझे ते फिर अपने फैसले लवे। सो भाई साहब जिहड़े ने हर एक मुद्दे दे उपर भावें पोलीटिकल होवे समाजिक होवे राजनीतिक होवे ते खास तौर दे उपर धार्मिक क्योंकि सिख दा जन्म ही धर्म दे विचों हुंदा है धर्म दे नां दे उपर ही खालसे पंथ की बुनियाद है उन्हां बारे जिहड़ा है उह जानकारी देण वास्ते साडे नाल हाजिर हुंदे रहिंदे ने उन्हां दे नाल रूबरू कराउंदे आ। भाई कप्तान सिंह जी स्वागत है तुहाडा वाहिगुरू जी का खालसा वाहिगुरू जी की फतेह। भाई कप्तान सिंह जी अज दे इस प्रोग्राम दे विच जिस तरह मैं जिक्र कीता है भाई गुरदेव सिंह जी कौंके जिहड़े कि श्री अकाल तख्त साहिब दे जथेदार भी रहे ते पंथ की अगवाई की ते मुढ़ले जीवन तो आपां जे शुरुआत करिए उन्हां दे मुढ़ले जीवन बारे थोड़ा बहुत जानकारी संगतां नूं जरूर दिओ। जी भाई बघेल सिंह जी मैं आप जी का और वाजे कौम टीवी का भी धन्यवाद करदा जिन्हां ने एक कौम के महान शहीद और उस अकाल तख्त जिहड़ा गुरु हरगोबिंद सच्चे पातशाह मीरी पीरी के मालक ने जी की सिरजना की उस तख्त दे ओ सरबत खालसा वालों कार्यकारी सर्व प्रमाणित जथेदार चुने गए जिन्हां दी जथेदारी नूं सारिया ने प्रमाण किया और उन्हां दा जे जीवन की गल करिए उन्हां दा जिवें तुसीं सवाल किया मुढ़ले जीवन की कौंके नगर जिहड़ा वा ये जगरावां दे लागे लुधियाने डिस्ट्रिक्ट दे विच जिहड़ा है ये आउंदा है और जथेदार सिंह साहब गुरदेव सिंह जी कौंके जिन्हां ने के बचपन पिंड च गुजारिया और धार्मिक बिरती और दमदमी टकसाल दे विच जिन्हां ने विद्या प्राप्त कीती और नाल दी नाल भाई बघेल सिंह जी एक ये भी चीज़ बड़ी हुंदी आ जिहड़ी पिछों परिवारक रीत चली आउंदी ना किसे पासे नूं जी ਉਹ ਬੜੇ ਮਾਇਨੇ ਰੱਖਦੀ ਆ ਔਰ ਇਹਨਾਂ ਦੇ ਜਿਹੜੇ ਬਜ਼ੁਰਗ ਸਨ ਇਹਨਾਂ ਦੇ ਜਿਹੜੇ ਪਿਓ ਦਾਦੇ ਸਨ ਉਹ ਨਾਨਕਸਰ ਸੰਪਰਦਾ ਜਿਹੜੀ ਆ ਇਹ ਬਾਬਾ ਆਨੰਦ ਸਿੰਘ ਹੋਣਾ ਵਾਲੀ ਕਹਿ ਲਓ ਤੇ ਉਹ ਮਹਾਂਪੁਰਖਾਂ ਦੀ ਸੰਪਰਦਾ ਦੇ ਵਿੱਚ ਉਹਨਾਂ ਦੇ ਸੰਗੀ ਸਾਥੀ ਰਹੇ ਨੇ ਜਾਣੀ ਕਿ ਉਹਨਾਂ ਸੰਗਤ ਕੀਤੀ ਆ ਤੇ ਘਰ ਦੇ ਵਿੱਚੋਂ ਜਦੋਂ ਕੋਈ ਗੁਰਮਤ ਦੀ ਗੁੜਤੀ ਮਿਲਦੀ ਆ ਤੇ ਉਸ ਗੁਰਮਤ ਦੀ ਗੁੜਤੀ ਦਾ ਜਿਹੜਾ ਅਸਰ ਆ ਉਹ ਫਿਰ ਕਿਤੇ ਅੱਗੇ ਜਾ ਕੇ ਪਤਾ ਲੱਗਦਾ ਜਿਵੇਂ ਉਹਨਾਂ ਦਾ ਜੀਵਨ ਹੋਇਆ ਜਿਵੇਂ ਉਹਨਾਂ ਨੇ ਜਿਹੜੀ ਆ ਸ਼ਹਾਦਤ ਪ੍ਰਾਪਤ ਕੀਤੀ ਜੀ ਤੇ ਇਹ ਸਿੰਘ ਸਾਹਿਬ ਜਿਹੜੇ ਸਨ ਇਹਨਾਂ ਨੇ ਮਤਲਬ ਉਸ ਸਮੇਂ ਜਿਹੜੀ ਸੇਵਾ ਨਿਭਾਈ ਜਿਵੇਂ ਤੁਸੀਂ ਭੂਮਿਕਾ ਦੇ ਵਿੱਚ ਗੱਲ ਕੀਤੀ
ਬੜੇ ਵਿਖੜੇ ਪੈਂਡੇ ਦੇ ਵਿੱਚ ਜਿਹੜਾ ਸੀ ਵਿਖੜੇ ਸਮੇਂ ਦੇ ਵਿੱਚ ਜੀ ਕੌਮ ਨੂੰ ਜਿਹੜੀ ਹਸੀਅਤ ਦਿੱਤੀ ਇਹਨਾਂ ਨੇ ਜੀ ਭਾਈ ਕਪਤਾਨ ਸਿੰਘ ਜੀ ਇੱਥੇ ਨਾਲ ਦਾਸ ਨੇ ਵੀ ਥੋੜ੍ਹਾ ਬਹੁਤਾ ਯਤਨ ਕੀਤਾ ਹੈ ਕਿ ਇਹਨਾਂ ਦੇ ਜੀਵਨ ਬਾਰੇ ਜਾਂਚ ਕੀਤੀ ਜਾਵੇ ਜੀ ਤੇ ਜਿੰਨਾ ਕੁ ਪੜ੍ਹਿਆ ਤੇ ਇੱਕ ਇਤਿਹਾਸਕਾਰ ਨੇ ਬਚਨ ਇਹ ਵੀ ਲਿਖੇ ਨੇ ਕਿ ਕੌਂਕੇ ਨਗਰ ਜਿਹੜਾ ਹੈ ਇਹ ਬਹੁਤ ਸਾਰੇ ਸ਼ਹੀਦਾਂ ਦੇ ਨਾਂ ਦੇ ਨਾਲ ਜੁੜਦਾ ਹੈ ਜੀ ਉਸ ਨਗਰ ਨੇ ਬੜੇ ਸੂਰਮੇ ਪੈਦਾ ਕੀਤੇ ਨੇ ਜੀ ਤੇ ਗੁਰੂ ਹਰਗੋਬਿੰਦ ਸਿੰਘ ਸੱਚੇ ਪਾਤਸ਼ਾਹ ਛੇਵੇਂ ਪਾਤਸ਼ਾਹ ਨੇ ਚਰਨ ਪਾਏ ਨੇ ਤੇ ਜੇ ਮੈਂ ਗਲਤ ਨਹੀਂ ਤੇ ਮੇਰਾ ਖਿਆਲ ਅਮਰੀਕ ਸਿੰਘ ਜੀ ਹੀਰਾ ਸ਼ਾਇਦ ਉਹਨਾਂ ਦਾ ਦੇ ਨਾਮ ਹੀਰੇ ਹੈ ਪੈਦਾ ਹੋਇਆ ਕਰਨਗੇ ਜੀ ਇਤਿਹਾਸ ਉਹ ਬਚਨ ਜ਼ਿਕਰ ਮੈਨੂੰ ਯਾਦ ਆਇਆ ਜੀ ਤੇ ਵੀ ਕੌਂਕੇ ਨਗਰ ਨੂੰ ਇਹ ਮਾਣ ਮਿਲਿਆ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ ਨੇ ਕੀ ਕਹੋਗੇ ਬਿਲਕੁਲ ਭਾਈ ਬਘੇਲ ਸਿੰਘ ਜੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ ਉਹ ਬਚਨ ਵੀ ਇੱਥੇ ਹੀਰੇ ਪੈਦਾ ਜਿਹੜੇ ਉਹ ਹੋਣਗੇ ਜੀ ਤੇ ਵਾਕਈ ਜਿਹੜੇ ਆ ਕਿਉਂਕਿ ਹੀਰੇ ਨੂੰ ਵੀ ਇੱਕ ਜਿਹੜੀ ਉਹ ਤਾਂ ਹੀ ਸਲੋਤਾ ਮਿਲੀ ਆ ਵੀ ਉਹ ਆਮ ਜਿਹੜੀਆਂ ਧਾਤਾਂ ਉਹਨਾਂ ਨਾਲੋਂ ਮਹਿੰਗਾ ਜੀ ਉਹਦੀ ਚਮਕ ਜ਼ਿਆਦਾ ਉਹਦੀ ਕੀਮਤ ਜ਼ਿਆਦਾ ਤੇ ਇਸੇ ਤਰੀਕੇ ਦੇ ਨਾਲ ਹੀ ਜੇ ਸ਼ਹੀਦਾਂ ਦੀ ਮਾਲਾ ਦੇ ਵਿੱਚ ਵੇਖੀਏ ਜਿਸ ਹਿਸਾਬ ਨਾਲ ਜਥੇਦਾਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਤਸ਼ੱਦਦ ਕਰਕੇ ਜਾਂ ਜਿਵੇਂ ਉਹਨਾਂ ਦਾ ਜਿਹੜਾ ਜੀਵਨ ਦਾ ਉਭਾਰ ਆਇਆ ਜਾਂ ਜਿਹੜੀ ਪ੍ਰਚਾਰ ਦੀ ਲਹਿਰ ਉਹਨਾਂ ਨੇ ਚਲਾਈ ਜਾਂ ਉਸ ਸਮੇਂ ਜਦੋਂ 84 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਅਟੈਕ ਤੋਂ ਮਗਰੋਂ ਜਿਹੜੀ ਇਹਨਾਂ ਨੇ ਵਾਗਡੋਰ ਸੰਭਾਲ ਕੇ ਅਤੇ ਸਿੱਖ ਨੌਜਵਾਨੀ ਨੂੰ ਜਿਹੜਾ ਸੀ ਉਹ ਸਿੱਖੀ ਵਾਲੇ ਬੰਨੇ ਨੂੰ ਪ੍ਰੇਰਿਤ ਕੀਤਾ ਆਉਣ ਵਾਲੇ ਸਮੇਂ 'ਚ ਆਪਾਂ ਇਹਦੇ 'ਤੇ ਹੋਰ ਵੀ ਜਿਹੜੀਆਂ ਗੱਲਾਂ ਕਰਾਂਗੇ ਅਤੇ ਉਹ ਵਾਕਈ ਜਿਹੜੀ ਕਿਸੇ ਹੀਰੇ ਦੇ ਨਾਲੋਂ ਘੱਟ ਨਹੀਂ ਕਿਉਂਕਿ ਉਹ ਜਿਹੜੀ ਚਮਕ ਸੀ ਉਹ ਇਹਨਾਂ ਦੇ ਜੀਵਨ ਦੇ ਵਿੱਚੋਂ ਸੰਗਤਾਂ ਨੇ ਹੂਬ ਹੂ ਜਿਹੜੀ ਆ ਦੇਖੀ ਆ ਉਹ ਝਲਕ ਜਿਹੜੀ ਉਹ ਦੇਖੀ ਜੀ ਅਤੇ ਸਰੋਤੋ ਆਪ ਜੀ ਦੀ ਜਾਣਕਾਰੀ ਵਾਸਤੇ ਦੱਸਦਾ ਜਾਵਾਂ ਕਿ ਭਾਈ ਸਾਹਿਬ ਨੇ ਜਿਹੜੀ ਉਦਾਹਰਣ ਦਿੱਤੀ ਹੈ ਹੀਰੇ ਦੀ ਸੋ ਲੱਖਾਂ ਕਰੋੜਾਂ ਸਾਲ ਕੋਲੇ ਦੀਆਂ ਖਾਨਾਂ ਦੇ ਵਿੱਚ ਦੱਬਿਆ ਰਹਿਣ ਤੋਂ ਬਾਅਦ ਉਹ ਰੁਤਬਾ ਮਿਲਦਾ ਹੈ ਭਾਵ ਆਪਣੇ ਆਪ ਨੂੰ ਮਿਟਾ ਕਰਕੇ ਅਤੇ ਕਿੰਨਾ ਲੰਬਾ ਸਮਾਂ ਜਿਹੜਾ ਹੈ ਉਹ ਧਰਤੀ ਦੇ ਹੇਠਾਂ ਦੱਬੇ ਰਹਿਣ ਤੋਂ ਬਾਅਦ ਹੀਰਾ ਜਿਹੜਾ ਹੋਂਦ ਦੇ ਵਿੱਚ ਆਉਂਦਾ ਹੈ ਸੋ ਜੇਕਰ ਦੁਨਿਆਵੀ ਰੂਪ ਦੇ ਵਿੱਚ ਇਸ ਗੱਲ ਨੂੰ ਦੇਖਿਆ ਜਾਵੇ ਕਿ ਸਿੱਧੇ ਰੂਪ ਦੇ ਵਿੱਚ ਜੇ ਅਸੀਂ ਸੋਚੀਏ ਕਿ ਸ਼ਾਇਦ ਅਸੀਂ ਅੱਜ ਬਰਾਬਰਤਾ ਕਰਕੇ ਬਰਾਬਰ ਦੇ ਜਥੇਦਾਰ ਬਣ ਜਾਵਾਂਗੇ ਜਾਂ ਅਸੀਂ ਉਹਨਾਂ ਤੋਂ ਵੀ ਅੱਗੇ ਕੌਮ ਦੇ ਵਾਸਤੇ ਪਤਾ ਨਹੀਂ ਕੀ ਕੁਝ ਕਰ ਸਕਦੇ ਹਾਂ ਸਭ ਤੋਂ ਪਹਿਲੀ ਜਿਹੜੀ ਗੱਲ ਹੈ ਆਪਣੇ ਆਪ ਨੂੰ ਢਾਲਣਾ ਪਵੇਗਾ ਉਸ ਸੱਚੇ ਦੇ ਵਿੱਚ ਅਤੇ ਜਿਹੜਾ ਭਾਈ ਕਪਤਾਨ ਸਿੰਘ ਜੀ ਨੇ ਗੱਲ ਕੀਤੀ ਹੈ ਧਾਰਮਿਕ ਵਿੱਦਿਆ ਦੀ ਭਾਈ ਸਾਹਿਬ ਮੈਂ ਤੁਹਾਡੇ ਤੋਂ ਵੀ ਇਹ ਗੱਲ ਜ਼ਰੂਰ ਪੁੱਛਣੀ ਚਾਹਾਂਗਾ ਜੀ ਕਿ ਕੌਮ ਦੇ ਵਾਸਤੇ ਕੁਝ ਕਰਨ ਦਾ ਜਜ਼ਬਾ ਜਾਂ ਕੌਮ ਦੇ ਪ੍ਰਤੀ ਆਪਾਂ ਗੱਲ ਕਰ ਰਹੇ ਹਾਂ ਜਥੇਦਾਰ ਕੌਂਕੇ ਸਾਹਿਬ ਜੀ ਅਤੇ ਉਹਨਾਂ ਦੇ ਨਾਲ ਆਪਾਂ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਵੀ ਜ਼ਿਕਰ ਕਰਾਂਗੇ ਅਤੇ ਹੋਰ ਵੀ ਬਹੁਤ ਸਾਰੇ ਐਸੇ ਸ਼ੂਰਵੀਰ ਸਨ ਸੋ ਕਿਤੇ ਨਾ ਕਿਤੇ ਅਸੀਂ ਅੱਜ ਸੋਚਦੇ ਹਾਂ ਕਿ ਜੋ ਕੁਛ ਉਹਨਾਂ ਨੇ ਕੀਤਾ ਉਹੋ ਜਿਹੀ ਜਥੇਦਾਰੀ ਸਾਨੂੰ ਨਹੀਂ ਮਿਲ ਰਹੀ ਜਾਂ ਅੱਜ ਮੈਂ ਕੁਛ ਕਰਨਾ ਚਾਹੁੰਦਾ ਉਹਨਾਂ ਦੀ ਤਰ੍ਹਾਂ ਪਰ ਜਿਹੜਾ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹ ਰਿਹਾ ਕਿ ਉਸ ਰੁਤਬੇ ਤੱਕ ਪਹੁੰਚਣ ਲਈ ਜਿਹੜਾ ਪਿਛੋਕੜ ਹੈ ਜਿਹੜੀ ਭਜਨ ਬੰਦਗੀ ਹੈ ਜਿਹੜਾ ਨਾਮ ਸਿਮਰਨ ਹੈ ਕਿੰਨਾ ਕੁ ਮਾਇਨੇ ਰੱਖਦਾ ਹੈ ਕੇਵਲ ਦੁਨਿਆਵੀ ਗਿਆਨ ਦੇ ਪੱਧਰ ਤੇ ਹੀ ਅਸੀਂ ਉਸ ਚੀਜ਼ ਨੂੰ ਉਸ ਰੁਤਬੇ ਨੂੰ ਪਾ ਸਕਦੇ ਹਾਂ ਅੱਜ ਨਹੀਂ ਭਾਈ ਬਘੇਲ ਸਿੰਘ ਜੀ ਬੜਾ ਮੌਜੂਦਾ ਸਵਾਲ ਤੁਸੀਂ ਜਿਹੜਾ ਵਾ ਹਾਜ਼ਰ ਸਵਾਲ ਜਿਹੜਾ ਇਹ ਕੀਤਾ ਵਾ ਇਹ ਪਿਛਲੇ ਕੁਛ ਕੁ ਦਿਨਾਂ 'ਚ ਦਾਸ ਨੇ ਕਿਸੇ ਨੂੰ ਸਰਵਣ ਕਰ ਲਿਆ ਸੀ ਅਤੇ ਉਹ ਸੱਜਣੇ ਗੱਲ ਕਹਿ ਰਹੇ ਸਨ ਵੀ ਜਿਹੜੀ ਭਜਨ ਬੰਦਗੀ ਆ ਨਾ ਜੀ ਬਾਣੀ ਪੜ੍ਹੀ ਜਾਣੀ ਜਾਂ ਭਜਨ ਬੰਦਗੀ ਇਹ ਹੀ ਜ਼ਿਆਦਾ ਜ਼ਰੂਰੀ ਨਹੀਂ ਹੈ ਜ਼ਿਆਦਾ ਪ੍ਰਭਾਵ ਨਹੀਂ ਪਾਉਂਦੀ ਪਰ ਸਹੀ ਅਰਥਾਂ ਦੇ ਵਿੱਚ ਕੁਰਬਾਨੀ ਦਾ ਜਜ਼ਬਾ ਹੀ ਉਦੋਂ ਪੈਦਾ ਹੁੰਦਾ ਜਦੋਂ ਬੰਦਾ ਭਜਨ ਬੰਦਗੀ ਨਾਲ ਜੁੜਦਾ ਜਾਂ ਜਦੋਂ ਉਹਦੇ ਅੰਦਰ ਜਜ਼ਬਾਤ ਆਉਂਦੇ ਨੇ ਕਿਉਂਕਿ ਜਜ਼ਬਾਤਾਂ ਤੋਂ ਬਿਨਾਂ ਜਿਹੜਾ ਵਾ ਉਹ ਤੁਸੀਂ ਕੁਰਬਾਨੀ ਨਹੀਂ ਕਰ ਸਕਦੇ ਜਜ਼ਬਾਤ ਦੇ ਵਿੱਚ ਜਦੋਂ ਬੰਦਾ ਆਉਂਦਾ ਫਿਰ ਉਹ ਆਪਣਾ ਅਗਲਾ ਪਾਸਾ ਪਿਛਲਾ ਨਹੀਂ ਵਹਿੰਦਾ ਜਦੋਂ ਬੰਦਾ ਜਜ਼ਬਾਤਾਂ 'ਚ ਹੀ ਨਹੀਂ ਆਏਗਾ ਨਾ ਉਹ ਦੇਖੇਗਾ ਮੇਰੇ ਪਿੱਛੇ ਬੱਚੇ ਆ ਮੇਰਾ ਘਰ ਆ ਮੇਰਾ ਉਹ ਆ ਮੇਰਾ ਜੇ ਆ ਜਿਹੜੀ ਗੱਲ ਤੁਸੀਂ ਕੀਤੀ ਜਿਹੜੀ ਭਜਨ ਬੰਦਗੀ ਦੀ ਤੁਸੀਂ ਇਤਿਹਾਸ ਫੋਲ ਕੇ ਵੇਖ ਲਓ ਜਿਨ੍ਹਾਂ ਨੇ ਜੇ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਦੀ ਧਰਤੀ ਤੇ 70-80-90 ਸਾਲ ਦੇ ਕਰੀਬ ਭੋਰੇ 'ਚ ਬਹਿ ਕੇ ਬੰਦਗੀ ਕਰ ਰਹੇ ਨੇ ਪਰ ਜਦੋਂ ਪਤਾ ਲੱਗਦਾ ਵੀ ਜਿਹੜਾ ਅੰਮ੍ਰਿਤਸਰ ਅੰਮ੍ਰਿਤ ਸਰੋਵਰ ਪੂਰਿਆ ਜਾ ਰਿਹਾ ਤੇ ਫਿਰ 70-80 ਸਾਲ ਦਾ ਬੁੱਢਾ 18 ਸਿਰ ਦਾ ਖੰਡਾ ਚੁੱਕਦਾ ਜੀ ਮੌਜੂਦਾ ਸਮੇਂ ਦੇ ਵਿੱਚ ਵੀ ਵੇਖ ਲਓ ਜਿਹਨਾਂ ਨੇ ਬਾਣੀ ਪੜ੍ਹਨ ਵਾਲਿਆਂ ਹੀ ਕੁਰਬਾਨੀਆਂ ਕੀਤੀਆਂ ਨੇ ਮੈਂ ਨਹੀਂ ਕਿਤੇ ਮੌਜੂਦਾ ਸਮੇਂ ਦੇ ਇਤਿਹਾਸ ਦੇ ਵਿੱਚ ਆਪਾਂ ਪੜ੍ਹਦੇ ਦਿੰਦੇ ਹਾਂ ਮੈਂ ਨਹੀਂ ਜ਼ਿਆਦਾਤਰ ਵੇਖਿਆ ਵੀ ਕਿਸੇ ਬੁੱਧੂ ਜੀਵੀ ਨੇ ਕਿਸੇ ਪ੍ਰੋਫੈਸਰ ਨੇ ਕਿਸੇ ਜਿਹਨੇ ਨਾਲ ਬੜੇ ਬੜੇ ਸ਼ਬਦ ਲੱਗੇ ਹੁੰਦੇ ਨੇ ਅਗਲੇ ਬੰਨੇ ਜਿਹੜੇ ਉਹਨਾਂ ਨੇ ਉਹਨਾਂ ਦੀਆਂ ਵੀ ਕੁਰਬਾਨੀਆਂ ਬਹੁਤ ਵੱਡੇ ਪੱਧਰ 'ਤੇ ਹੋਈਆਂ ਹੋਣ ਉਹਨਾਂ ਨੇ ਕੁਰਬਾਨੀਆਂ ਕੀਤੀਆਂ ਜਿਨ੍ਹਾਂ ਨੇ ਭਜਨ ਬੰਦਗੀ ਕੀਤੀ ਗੁਰੂ ਦਾ ਨਾਮ ਜਪਿਆ ਬਾਣੀ ਤੇ ਬਾਣੀ ਦੇ ਧਾਰਨੀ ਰਹੇ ਕਿਉਂਕਿ ਇਹ ਚੀਜ਼ ਹੀ ਸਾਨੂੰ ਜਿਹੜੀ ਆ ਨਾ ਇਹ ਉਧਰੋਂ ਮਿਲਦੀ ਆ ਤੇ ਜੇ ਆਪਾਂ ਗੱਲ ਕਰ ਲਈਏ ਕਈ ਲੋਕ ਇਹ ਕਹਿ ਦਿੰਦੇ ਨੇ ਪਰ ਜੋ ਕਹਿ ਜ਼ਰੂਰ ਦਿੰਦੇ ਨੇ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਸਤੇ ਪਰ ਉਹਨਾਂ ਕੋਲ ਉਹਦੀ ਮਿਸਾਲ ਨਹੀਂ ਗੀ ਉਦਾਹਰਣ ਨਹੀਂ ਉਹ ਦੇ ਸਕਦੇ ਤੇ ਇਸ ਬੰਨੇ ਤੁਸੀਂ ਉਦਾਹਰਣ ਜਿਹੜੀ ਜਿੰਨੀਆਂ ਮਰਜ਼ੀ ਤੁਸੀਂ ਉਦਾਹਰਣਾਂ ਦੇ ਦਿਓ ਵੀ ਜਿਨ੍ਹਾਂ ਨੇ ਬਾਣੀ ਪੜ੍ਹੀ ਜਿਨ੍ਹਾਂ ਨੇ ਜਿਹੜੇ ਗੁਰੂ ਦੇ ਭੈ ਭਾਵਨੀ ਦੇ ਵਿੱਚ ਸੀਗੇ ਦੇਗਾਂ 'ਚ ਉਬਲ ਗਏ ਜੀ ਦਿੱਲੀ ਦੇ ਚਾਂਦਨੀ ਚੌਂਕ 'ਚ ਵੀ ਉਬਲੇ
ਤੇ ਭਾਈ ਦੇਬੂ ਵਰਗੇ ਸ਼ਹੀਦ ਜਿਹੜੇ ਮੌਜੂਦਾ ਸਮੇਂ ਦੇ ਵਿੱਚ ਵੀ ਦੇਗਾਂ 'ਚ ਵਾਲੇ ਸਮੇਂ ਦੀਆਂ ਸਰਕਾਰਾਂ ਨੇ, ਤੇ ਇਸ ਬੰਨੇ ਨੂੰ ਅਸੀਂ ਜਿੰਨੀਆਂ ਮਰਜ਼ੀ ਸ਼ਹਾਦ ਦੀਆਂ ਕੁਰਬਾਨੀਆਂ ਦੇ ਦਿਓ, ਪਰ ਜਿਹੜਾ ਦੂਜਾ ਪੱਖ ਰੱਖਦੇ ਨੇ ਉਹ ਪੱਖ ਦੀ ਉਹ ਕਹਿ ਦਿੰਦੇ ਨੇ, ਪਰ ਉਹਦੀ ਉਦਾਹਰਨ ਕੋਈ ਨਹੀਂ ਦੇ ਸਕਦਾ। ਜੀ ਤੇ ਭਾਈ ਗੁਰਮਤਾਰ ਸਿੰਘ ਜੀ, ਇਸ ਗੱਲ ਨੂੰ ਥੋੜ੍ਹਾ ਜਿਹਾ ਹੋਰ ਮੈਂ ਚਾਹੁੰਦਾ ਆਪਾਂ ਨਿਖਾਰੀਏ ਜੀ, ਕਿਉਂਕਿ ਆਪਾਂ ਤੁਸੀਂ ਵੀ ਗੁਰਬਾਣੀ ਪ੍ਰਚਾਰ ਦੇ ਵਿੱਚ ਵੀ ਸੇਵਾਵਾਂ ਸਤਿਗੁਰ ਲੈਂਦੇ ਨੇ, ਜਿੱਥੇ ਆਪਾਂ ਗੱਲ ਕਰਦੇ ਹਾਂ ਤਾਂ ਮੇਰੇ ਤੁਹਾਡੀ ਗੱਲ ਦੇ ਵਿੱਚੋਂ ਇਹ ਗੱਲ ਯਾਦ ਆਈ ਹੈ ਕਿ ਬਹੁਤ ਸਾਰੇ ਸਾਡੇ ਪੰਥ ਦੇ ਸਤਿਕਾਰਯੋਗ ਲਿਖਾਰੀ ਹੋਏ ਨੇ ਜੀ, ਜਿਸ ਤਰ੍ਹਾਂ ਆਪਾਂ ਪ੍ਰੋਫੈਸਰ ਡਾਕਟਰ ਦੀ ਗੱਲ ਕੀਤੀ ਹੈ, ਬਹੁਤ ਸਾਰੇ ਐਸੇ ਗੁਰਮੁਖ ਹੋਏ ਨੇ ਜਿਨ੍ਹਾਂ ਨੇ ਬੜਾ ਸੁੰਦਰ ਇਤਿਹਾਸ ਲਿਖਿਆ ਜੀ, ਇਤਿਹਾਸ ਦਾ ਵਰਣਨ ਵੀ ਕੀਤਾ ਹੈ, ਪਰ ਕਿਤੇ ਨਾ ਕਿਤੇ ਤੁਹਾਡੀ ਉਹ ਗੱਲ ਮੇਰੇ ਮਨ ਨੂੰ ਜ਼ਰੂਰ ਛੋਈ ਹੈ ਕਿ ਉਹ ਸਾਡੇ ਇਤਿਹਾਸ ਦੀ ਸੇਵਾ ਤਾਂ ਜ਼ਰੂਰ ਕਰ ਗਏ, ਸਾਨੂੰ ਸੇਧ ਦੇਣ ਵਾਸਤੇ ਲਿਖ ਗਏ ਜਾਂ ਜਿਹੜੀਆਂ ਘਟਨਾਵਾਂ ਹੋਈਆਂ ਨੇ ਉਹਨਾਂ ਦਾ ਵਰਣਨ ਕਰ ਗਏ, ਪਰ ਕੁਰਬਾਨੀ ਕਰਨ ਵਾਲੇ ਯੋਧੇ ਜਿਹੜੇ ਉਹ ਸਨ ਜਿਨ੍ਹਾਂ ਨੇ ਗੁਰਬਾਣੀ ਦਾ ਪੱਲਾ ਫੜਿਆ ਸੀ ਅਤੇ ਗੁਰਬਾਣੀ ਦੇ ਓਟ ਆਸਰੇ ਦੇ ਨਾਲ ਬੰਦ ਬੰਦ ਕਟਵਾ ਦਿੱਤੇ, ਉਹਨਾਂ ਦਾ ਨਿਰਾਦਰ ਨਹੀਂ, ਪਰ ਆਪਾਂ ਜੇ ਤੁਹਾਡੀ ਗੱਲ ਦੇ ਵਿੱਚੋਂ ਗੱਲ ਲਈਏ ਕਿ ਕੁਰਬਾਨੀ ਤਦ ਹੀ ਹੋ ਸਕਦੀ ਹੈ ਜੇਕਰ ਧਾਰਮਿਕ ਪੱਖ ਮਜ਼ਬੂਤ ਹੋਵੇ, ਦੁਨਿਆਵੀ ਗਿਆਨ ਜਿਹੜਾ ਉਹ ਸਾਨੂੰ ਚੀਜ਼ਾਂ ਨੂੰ ਸਮਝਣ ਵਿੱਚ ਤਾਂ ਮਦਦ ਕਰੇਗਾ, ਚੰਗੇ ਬੁਰੇ ਦੀ ਜਿਹੜੀ ਆਪਾਂ ਅੱਜ ਦੀ ਉਦਾਹਰਣ ਦਿੰਦੇ ਹਾਂ ਜੀ ਆਹ ਇੱਦਾਂ ਨਹੀਂ ਹੋ ਸਕਦਾ, ਫਲਾਣੇ ਦੇ ਨਾਲ ਅਸੀਂ ਇਸ ਤਰੀਕੇ ਨਾਲ ਡੀਲ ਕਰਨਾ ਹੈ, ਉਹ ਇੱਕ ਦੁਨਿਆਵੀ ਸਮਝ ਤਾਂ ਦੇ ਸਕਦੀ ਹੈ ਅਤੇ ਦੁਨਿਆਵੀ ਸਮਝ ਕਦੇ ਵੀ ਆਪਣੇ ਆਪ ਨੂੰ ਕੁਰਬਾਨ ਕਿਸੇ ਵਾਸਤੇ ਕਰਨ ਵਾਸਤੇ ਜਿਹੜਾ ਉਹ ਤਿਆਰ ਨਹੀਂ ਕਰੂਗੀ। ਕੀ ਕਹੋਗੇ? ਬਿਲਕੁਲ ਭਾਈ ਗੁਰਦੇਵ, ਭਾਈ ਬਘੇਲ ਸਿੰਘ ਜੀ, ਵੇਖੋ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ ਨਾ, ਤੇ ਪੰਕਤੀਆਂ ਪੜ੍ਹਦੇ, ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ ਜੀ। ਇੱਕ ਵਿਦਵਾਨ ਦੀ ਮੈਨੂੰ ਗੱਲ ਬੜੀ ਪਿਆਰੀ ਲੱਗੀ, ਉਹਨੇ ਤਸ਼ਬੀਹ ਇਹਨਾਂ ਨੂੰ ਦਿੱਤੀ ਆ ਦੁਨਿਆਵੀ ਵਿਦਵਤਾ ਦੇ ਨਾਲ ਜੀ, ਦੁਨਿਆਵੀ ਗਿਆਨ ਦੇ ਨਾਲ ਉਹਨੇ ਇਹ ਸੂਰਜ ਚੰਦਰਮਾ ਨੂੰ ਵਿਦਵਤਾ ਨੂੰ ਉਹਨੇ ਇਸ ਬੰਨੇ ਨੂੰ ਇੱਕ ਵਿਦਵਾਨ ਨੇ ਲਾਇਆ, ਵੱਖੋ ਵੱਖ ਵਿਦਵਾਨਾਂ ਦੇ ਆਪੋ ਆਪਣੇ ਵਿਚਾਰ ਨੇ ਜੀ, ਉਹ ਕਹਿੰਦੇ ਵੀ ਦੁਨੀਆਂ ਦੀ ਵਿਦਿਆ, ਦੁਨੀਆਂ ਦਾ ਗਿਆਨ ਇਸ ਕਰੋੜਾਂ ਸੂਰਜਾਂ ਚੰਦਰਮਾ ਵਾਂਗੂ ਭਾਵੇਂ ਹੋਵੇ, ਇਹ ਆਪਣੀ ਹੋਮੇ ਨੂੰ ਤੇ ਪੱਠੇ ਪਾ ਸਕਦਾ ਜਾਂ ਇਹ ਹੋ ਸਕਦਾ ਵੀ ਮੈਂ ਵਿਦਵਤਾ ਦੇ ਨਾਲ ਤੁਹਾਡੇ ਤੋਂ ਕੋਈ ਵੱਧ ਉਦਾਹਰਨਾਂ ਦੇ ਸਕਦਾ ਜੀ, ਪਰ ਕਹਿੰਦਾ ਗੁਰੂ ਦੇ ਗਿਆਨ ਬਰਾਬਰ ਨਹੀਂ, ਜੇ ਸੋ ਚੰਦਾ ਉਗਵੇ ਸੂਰਜ ਚੜੇ ਹਜ਼ਾਰ, ਇਹਤੇ ਚਾਨਣ ਹੁੰਦਾ, ਗੁਰੂ ਦੇ ਚਾਨਣ ਤੋਂ ਬਿਨਾਂ ਗੁਰਬਿਨ ਘੋਰ ਅੰਧਾਰ, ਅੰਧੇਰਾ ਹੀ ਅੰਧੇਰਾ, ਇਹ ਸਿਰਫ ਹੋਮੇ ਵਾਸਤੇ ਤੇ ਹੋ ਸਕਦਾ, ਕਿਸੇ ਨੂੰ ਪ੍ਰਭਾਵਿਤ ਕਰਨ ਵਾਸਤੇ ਜਾਂ ਕੋਈ ਕਿਸੇ ਨੂੰ ਇਮੋਸ਼ਨਲ ਕਰਨ ਵਾਸਤੇ ਤੇ ਤੁਸੀਂ ਇਹ ਜਿਹੜੀ ਵਿਦਵਤਾ ਨੂੰ ਵਰਤ ਸਕਦੇ ਹੋ, ਪਰ ਗੁਰੂ ਦੀ ਸਿੱਖਿਆ ਦੇ ਬਰਾਬਰ ਨਹੀਂ। ਉਸੇ ਤਰ੍ਹਾਂ ਹੀ ਜਿਵੇਂ ਭਾਈ ਬਘੇਲ ਸਿੰਘ ਜੀ ਤੁਸੀਂ ਮੈਨੂੰ ਇਹ ਸਵਾਲ ਜਿਹੜਾ ਕੀਤਾ ਨਾ, ਵੇਖੋ ਇਹ ਇਸ ਤਰੀਕੇ ਦੇ ਨਾਲ ਜਿਹੜਾ ਚਲੋ ਪ੍ਰਚਾਰ ਦੀ ਲਿਖਣ ਦੀ ਵੀ ਸੇਵਾ ਵਾ ਕੀਤੀ, ਪਰ ਕੁਰਬਾਨੀ ਦਾ ਜਜ਼ਬਾ ਗੁਰਬਾਣੀ ਪੜ੍ਹਨ ਤੋਂ ਬਿਨਾਂ, ਭਜਨ ਬੰਦਗੀ ਤੋਂ ਬਿਨਾਂ ਆ ਹੀ ਨਹੀਂ ਸਕਦਾ। ਜਿਵੇਂ ਮੈਂ ਜ਼ਿਕਰ ਕਰਕੇ ਕਿਹਾ ਵੀ ਜਿੰਨੀਆਂ ਮਰਜ਼ੀ ਤੁਸੀਂ ਉਦਾਹਰਨਾਂ ਜਿਹੜੀਆਂ ਇਸ ਪੱਖ ਤੋਂ ਜਿਹੜੀਆਂ ਉਹ ਦੇ ਸਕਦੇ ਹੋ ਜੀ, ਤੇ ਕੁਰਬਾਨੀ ਕੀਤੀ ਵੀ ਉਹਨਾਂ ਨੇ ਆ ਜਿਹੜੇ ਬਾਣੀ ਬਾਣੇ ਦੇ ਨਾਲ ਤੇ ਗੁਰੂ ਦੇ ਆਸ਼ੀਰਵਾਦ ਦੇ ਨਾਲ ਜੀਵੇ ਨੇ ਤੇ ਉਹਦੇ ਨਾਲ ਜੁੜੇ ਹੋਏ ਸਨ ਜੀ। ਸੋ ਸੰਗਤ ਜੀ, ਇੱਥੇ ਬੜੀ ਹੀ ਸਮਝਣ ਯੋਗ ਜਿਹੜੀ ਗੱਲ ਹੈ, ਕਿਉਂਕਿ ਦੁਨਿਆਵੀ ਗਿਆਨ ਤੋਂ ਸਤਿਗੁਰ ਨੇ ਵਾਂਝਿਆ ਨਹੀਂ ਕੀਤਾ, ਸਤਿਗੁਰ ਸੱਚੇ ਪਾਤਸ਼ਾਹ ਆਪ ਅਨੇਕਾਂ ਭਾਸ਼ਾਵਾਂ ਬੋਲਦੇ ਸਨ, ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਨੇ ਉਸ ਸਮੇਂ ਜਦੋਂ ਸਤਿਗੁਰੂ ਜੀ ਨੇ ਵਿਚਰੇ ਨੇ ਧਰਤੀ ਦੇ ਉੱਪਰ, ਉਸ ਸਮੇਂ ਦੀਆਂ ਬੋਲੀਆਂ ਜਾਣ ਵਾਲੀਆਂ ਤਕਰੀਬਨ ਸਾਰੀਆਂ ਬੋਲੀਆਂ ਸਾਰੀਆਂ ਭਾਸ਼ਾਵਾਂ ਨੂੰ ਵੀ ਸਾਰੇ ਰਾਗਾਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਵਾਇਆ। ਸੋ ਇੱਥੇ ਇਸ ਗੱਲ ਦਾ ਕਦੇ ਵੀ ਖੰਡਨ ਨਹੀਂ ਕੀਤਾ ਜਾ ਸਕਦਾ ਕਿ ਅਸੀਂ ਦੁਨਿਆਵੀ ਗਿਆਨ ਤੋਂ ਵਾਂਝੇ ਰਹਿਣਾ ਹੈ। ਜਿੱਥੇ ਦੁਨੀਆਂ ਦੇ ਵਿੱਚ ਜੀਣ ਵਾਸਤੇ ਮਨੁੱਖ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੁਨਿਆਵੀ ਗਿਆਨ ਦੀ ਲੋੜ ਹੈ, ਉੱਥੇ ਆਪਣੀ ਆਤਮਾ ਦੇ ਗਿਆਨ ਵਾਸਤੇ, ਆਪਣੇ ਆਪ ਨੂੰ ਪਛਾਣਨ ਵਾਸਤੇ ਕਿ ਇਸ ਧਰਤੀ ਦੇ ਉੱਪਰ ਜਨਮ ਕਿਉਂ ਲਿਆ ਹੈ ਜਾਂ ਇਹ ਸਰੀਰ ਸਾਨੂੰ ਮਿਲਿਆ ਕਿਉਂ ਹੈ, ਉਹਦੇ ਵਾਸਤੇ ਧਾਰਮਿਕ ਵਿੱਦਿਆ ਜਿਹੜੀ ਬੜੀ ਜ਼ਰੂਰੀ ਹੈ, ਅਤੇ ਧਰਮ ਦੀ ਵਿੱਦਿਆ ਤੋਂ ਬਗੈਰ ਦੂਸਰੀਆਂ ਵਿਦਿਆਵਾਂ ਜਿਹੜੀਆਂ ਉਹ ਥੋੜ੍ਹੀਆਂ ਜਾਂ ਖਾਲੀ ਜਾਪਦੀਆਂ ਨੇ, ਅਤੇ ਧਾਰਮਿਕ ਵਿਅਕਤੀ ਜਿਹੜਾ ਹੈ ਉਹ ਕਦੇ ਵੀ ਇਹਨਾਂ ਵਿਦਿਆਵਾਂ ਦੇ ਬਹੁਤਾ ਡਿਪੈਂਡ ਨਹੀਂ ਕਰਦਾ ਜਾਂ ਇਹਨਾਂ ਵਿਦਿਆਵਾਂ ਦੇ ਹੋਣ ਜਾਂ ਨਾ ਹੋਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜੇ ਸਤਿਗੁਰ ਦਾ ਇਤਿਹਾਸ ਪੜ੍ਹੀਏ ਤਾਂ ਗੁਰੂ ਸਾਹਿਬ ਜੀ ਨੇ ਤਾਂ ਗੂੰਗਿਆਂ ਬੋਲਿਆਂ ਤੋਂ ਜਿਹੜੀ ਆ ਉਹ ਕਥਾ ਕਰਵਾ ਦਿੱਤੀ, ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਘੋੜਿਆਂ ਨੂੰ ਘਾਹ ਪਾਉਣ ਵਾਲੇ ਸੇਵਕ ਵੀ ਜਿਹੜੇ ਸਨ ਅਤੇ ਉਹ ਵੱਡੇ ਵੱਡੇ ਵਿਦਵਾਨਾਂ ਨੂੰ ਆਣ ਕੇ ਜਦੋਂ ਉਹਨਾਂ ਨੇ ਜਵਾਬ ਦਿੱਤਾ, ਜਦੋਂ ਅਰਥ ਕਰਕੇ ਸੁਣਾਏ ਅਤੇ ਪੰਡਤਾਂ ਦੀਆਂ ਜਿਹੜੀਆਂ ਸਨ ਉਹ ਸੁੱਧ ਬੁੱਧ ਗੁਆਚ ਗਈ, ਕਹਿਣ ਤੋਂ ਭਾਵ ਜੇ ਸਤਿਗੁਰ ਦੇ ਵੱਲ ਸਾਡਾ ਮੁੱਖ ਹੈ, ਸਤਿਗੁਰ ਦਾ ਹੱਥ ਸਿਰ 'ਤੇ ਹੋ ਜਾਵੇ ਅਤੇ ਗੁਰੂ ਸਾਹਿਬ ਕਿਰਪਾ ਕਰ ਦਿੰਦੇ ਨੇ। ਭਾਈ ਕਪਤਾਨ ਸਿੰਘ ਜੀ, ਇਸੇ ਗੱਲ ਨੂੰ ਮੈਂ ਇੱਥੇ ਸਮੇਟਣ ਦਾ ਯਤਨ ਕਰਾਂ ਅਤੇ ਇੱਕ ਛੋਟੀ ਜਿਹੀ ਜ਼ਰੂਰ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹਵਾਂ। ਇੱਕ ਵਿਦਵਾਨ ਨੂੰ ਮੈਂ ਸੁਣ ਰਿਹਾ ਸੀ ਅਤੇ ਬੜੀ ਗੱਲ ਮੇਰੇ ਦਿਲ ਨੂੰ ਛੂਈ, ਅਤੇ ਉਹਨਾਂ ਨੇ ਦੱਸਿਆ ਕਿ ਗੁਰੂ ਹਰਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਜਿੱਥੇ ਆਪਾਂ ਜ਼ਿਕਰ ਕੀਤਾ ਹੈ ਕਿ ਹੀਰੇ ਪੈਦਾ ਹੋਣਗੇ, ਉੱਥੇ ਗੁਰੂ ਕਲਗੀਧਰ ਪਿਤਾ ਜੀ ਨੇ ਵੀ ਕਿਰਪਾ ਕੀਤੀ ਹੈ, ਸਾਬੋ ਕੀ ਤਲਵੰਡੀ ਜਿੱਥੇ ਲਿਖਣਸਰ ਗੁਰਦੁਆਰਾ ਸਾਹਿਬ ਬਣਿਆ ਹੋਇਆ, ਅਤੇ ਸਤਿਗੁਰੂ ਜੀ ਨੇ 35 ਲਿਖਵਾ ਕਰਕੇ ਅਤੇ ਉੱਥੇ ਬਚਨ ਕੀਤੇ ਨੇ ਕਿ ਭਾਈ ਜਿਹਨੂੰ ਦੁਨੀਆਂ ਦਾ ਗਿਆਨ ਵੀ ਕੁਛ ਨਹੀਂ ਨਾ ਆਉਂਦਾ, ਜਿਹਨੂੰ ਆਪਾਂ ਕਹਿ ਦਿੰਦੇ ਕਿ ਭਾਈ ਇਹ ਮੰਦ ਬੁੱਧੀ ਹੈ ਜਾਂ ਇਹ ਪੜ੍ਹ ਲਿਖ ਨਹੀਂ ਸਕਦਾ, ਸਰੋਵਰ 'ਚ ਇਸ਼ਨਾਨ ਕਰਕੇ ਉਹ 35 ਪੜ੍ਹਨ ਦਾ ਯਤਨ ਕਰੇ ਅਤੇ ਉੱਥੇ ਲਿਖਣ ਦਾ ਯਤਨ ਕਰੇ ਤਾਂ ਗੁਰੂ ਦੁਨਿਆਵੀ ਵਿੱਦਿਆ ਵੀ ਬਖਸ਼ ਦਿੰਦਾ। ਕੀ ਕਹੋਗੇ? ਬਿਲਕੁਲ ਭਾਈ ਬਘੇਲ ਸਿੰਘ ਜੀ, ਜਦੋਂ ਆਪਾਂ ਆਪਣਾ ਤਖ਼ਤ ਦਮਦਮਾ ਸਾਹਿਬ ਸਾਬੋ ਦੀ ਤਲਵੰਡੀ ਉਦੋਂ ਜਦੋਂ ਦਰਸ਼ਨ ਕਰਦੇ ਉਹਦੇ ਨਾਲ ਹੀ
ਮੁੱਕਦੀ ਗੱਲ ਸਿਰੇ ਦੀ ਜੇ ਗੱਲ ਕਰੀਏ, ਜਿੱਥੇ ਗੁਰੂ ਦੀ ਬਖਸ਼ਿਸ਼ ਵਰਤ ਜਾਂਦੀ ਆ ਜਾਂ ਜਿਹੜੇ ਬਚਨ ਗੁਰੂ ਨੇ ਕਹੇ, ਜੇ ਸ਼ਰਧਾ ਭਾਵਨਾ ਨਾਲ ਅਸੀਂ ਉਹ ਕਮਾ ਲੈਂਦੇ ਤੇ ਉਹ ਗੱਲਾਂ ਸੱਚ ਨੇ। ਨਹੀਂ ਤੇ ਐਸੇ ਵੀ ਲੋਕ ਹੈਗੇ ਨੇ ਜਿਹੜੇ ਲੋਕ ਬੋਲਦੇ ਪਏ ਨੇ ਜੀ ਅਰਦਾਸ ਨਾ ਕੀਤਿਆਂ ਕੁਛ ਹੋ ਹੀ ਨਹੀਂ ਸਕਦਾ, ਅਰਦਾਸ ਕਰਕੇ ਜੀ ਕੋਈ ਆਰੇ ਥੱਲੇ ਬਹਿ ਨਹੀਂ ਸਕਦਾ, ਪਰ ਬੈਠੇ ਨੇ। ਇਹ ਗੱਲ ਵਿਸ਼ਵਾਸ ਤੇ ਭਰੋਸੇ ਦੀ ਆ, ਤੇ ਜਿਹਨੇ ਵਿਸ਼ਵਾਸ ਭਰੋਸਾ ਕਰਕੇ ਗੁਰੂ ਦੇ ਬਚਨ ਮੰਨ ਲਏ, ਹੁਣ ਅਟਕ ਦਰਿਆ ਵਗਦਾ ਪਿਆ ਵਾ ਤੇ ਬੜਾ ਕੁਛ ਰੋੜ ਕੇ ਲਈ ਜਾਂਦਾ। ਜਦੋਂ ਮਹਾਰਾਜਾ ਰਣਜੀਤ ਸਿੰਘ ਹੁਣਾਂ ਜੰਗ ਲੜਿਆ ਨਾ ਭਾਈ ਭਗੇੜ ਸਿੰਘ ਜੀ ਤੇ ਅਕਾਲੀ ਫੂਲਾ ਸਿੰਘ ਹੁਣੀ ਨਾਲ ਨੇ ਸਿੰਘ ਤੇ ਸਿੰਘਾਂ ਨੇ ਜਦੋਂ ਆਪਣਾ ਅਰਦਾਸ ਕਰਕੇ ਉਹਨੂੰ ਕਿਹਾ ਵੀ ਅਟਕ ਅਟਕ ਤੂੰ ਅਟਕ ਸਿੰਘਾਂ ਨੇ ਲੰਘਣਾ, ਤੇ ਉਹਨੇ ਰਾਹ ਦੇਤਾ। ਤੇ ਜਿਨ੍ਹਾਂ ਦੇ ਮਨ ਚ ਹੁਣਦਾ ਸੀ ਨਾ ਵੀ ਯਾਰ ਪਾਣੀ ਆਖੇ ਲਾ ਕੇ ਕਿਦਾਂ ਰਾਹ ਦੇ ਦੂਗਾ, ਤੇ ਉਹ ਰੁੜ ਵੀ ਗਏ ਲੋਕ, ਇਹ ਨਹੀਂ ਵੀ ਸਾਰੇ ਨੰਗੇ ਰੁੜੇ ਵੀ, ਪਰ ਜਿਨ੍ਹਾਂ ਦੇ ਮਨ ਚ ਹੁਣਦਾ ਸੀ ਉਹ ਰੁੜੇ, ਜਿਨ੍ਹਾਂ ਨੇ ਵਿਸ਼ਵਾਸ ਭਰੋਸਾ ਕਰ ਲਿਆ ਪਾ ਰਿਹਾ। ਗੱਲ ਸਿਰਫ ਇੰਨੀ ਵਿਸ਼ਵਾਸ ਦੀ ਤੇ ਭਰੋਸੇ ਦੀ, ਤੇ ਜਿਹੜੀ ਦੁਨਿਆਵੀ ਵਿੱਦਿਆ ਦੀ ਭਾਈ ਸਾਹਿਬ ਭਾਈ ਭਗੇੜ ਸਿੰਘ ਜੀ ਆਪਾਂ ਗੱਲ ਕਰ ਰਹੇ ਸਾਂ ਨਾ, ਤੇ ਮੈਨੂੰ ਬਚਨ ਯਾਦ ਆ ਰਹੇ, ਵੇਖੋ ਗੁਰੂ ਗ੍ਰੰਥ ਸਾਹਿਬ ਦੀਆਂ ਧਾਰਨਾ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਤੇ ਉਹਦੇ ਨਾਲ ਹੀ ਦੂਸਰੇ ਬੰਨੇ ਇਹ ਵੀ ਪੰਕਤੀਆਂ ਆ ਜਾਂਦੀਆਂ ਨੇ ਵੀ ਜੇ ਤੂੰ ਵਿਦਿਆ ਕਿਸੇ ਨੂੰ ਹਰਾਉਣ ਵਾਸਤੇ ਨੀਵਾਂ ਕਰਨ ਵਾਸਤੇ ਕਰਨਾ ਤੇ ਉਹ ਫਿਰ ਪੜ ਪੜ ਗੱਡੀ ਲੱਦੀ ਵਾਲੀ ਗੱਲ ਆ ਜੀ। ਉਹ ਫਿਰ ਏਦਾਂ ਵੀ ਆ ਪੜਿਆ ਮੂਰਖ ਆਖੀਏ ਜੇ ਤੇ ਲੱਭ ਲੋਭ ਹੰਕਾਰ ਆ, ਵੀ ਜੇ ਮੇਰੇ ਵਰਗੇ ਨੇ ਪੜਿਆ ਚਾਰ ਅੱਖਰ ਤੇ ਹੰਕਾਰ ਹੀ ਕਰੀ ਜਾਣਾ ਵੀ ਕਪਤਾਨ ਸਿੰਘ ਵਰਗਾ ਵਿਦਵਾਨ ਤੇ ਵਿਦਵਤਾ ਹੀ ਆ, ਨਹੀਂ ਤੇ ਮਹਾਰਾਜ ਕਹਿੰਦੇ ਕਪਤਾਨ ਸਿੰਘ ਫਿਰ ਤੂੰ ਮੂਰਖ ਆ, ਜੇ ਤਾਂ ਪੜਿਆ ਸ਼ਹਾਦਤ ਅੱਜ ਦੇ ਦਿਨ ਹੋਈ ਹੈ, ਤੇ ਭਾਈ ਸਾਹਿਬ ਆਪਾਂ ਉਹਨਾਂ ਦੇ ਸੰਘਰਸ਼ਮਈ ਜੀਵਨ ਵੱਲ ਥੋੜੀ ਜਿਹੀ ਝਾਤ ਪਾਈਏ ਕਿ ਇਹ ਤਾਂ ਮੁੱਢਲਾ ਜੀਵਨ ਹੋ ਗਿਆ, ਗੁਰਬਾਣੀ ਦੀ ਗੱਲ ਹੋ ਗਈ, ਪਰਿਵਾਰ ਦੇ ਵਿੱਚ ਸਿੱਖੀ ਦੀ ਗੱਲ ਹੋ ਗਈ, ਸੋ ਸੰਘਰਸ਼ ਦੇ ਪਾਸੇ ਵੱਲੋਂ ਝੁਕਾਅ ਜਾਂ ਸੰਘਰਸ਼ ਦੇ ਵਿੱਚ ਉਹਨਾਂ ਦੇ ਜਿਹੜੇ ਸਤਿਗੁਰ ਨੇ ਸੇਵਾ ਲਈ ਉਹਦੇ ਪੱਖ ਤੋਂ ਥੋੜਾ ਜਿਹਾ ਜ਼ਰੂਰ ਸੰਗਤ ਨਾਲ ਸਾਂਝ ਕਰੋ। ਦੇਖੋ ਭਾਈ ਭਗੇੜ ਸਿੰਘ ਜੀ, ਜਥੇਦਾਰ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਂਕੇ ਜਿਹੜੇ ਨੇ ਉਹ ਦੁਨਿਆਵੀ ਵਿੱਦਿਆ ਤੇ ਉਹਨਾਂ ਦੇ ਜਿਹੜੇ ਜੀਵਨ ਚੋਂ ਵੇਖੀਏ ਤੇ ਉਹ ਪੰਜ ਛੇ ਜਮਾਤਾਂ ਛੇ ਕੁ ਜਮਾਤਾਂ ਹੀ ਪੜ੍ਹੇ ਨੇ, ਜਿਵੇਂ ਬਾਬਾ ਜਰਨੈਲ ਸਿੰਘ ਜੀ ਵੀ ਪੰਜ ਜਮਾਤਾਂ ਹੀ ਪੜ੍ਹੇ, ਪਰ ਦੁਨੀਆਂ ਦਾ ਕੋਈ ਵਿਦਵਾਨ ਉਹਨਾਂ ਨਾਲ ਸਵਾਲ ਨਹੀਂ ਕਰ ਸਕਿਆ। ਦੁਨੀਆਂ ਦਾ ਕੋਈ ਰਾਈਟਰ ਹੋ ਗਿਆ, ਕੋਈ ਪ੍ਰੈਸ ਰਿਪੋਰਟਰ ਹੋ ਗਿਆ, ਕੋਈ ਫਿਲੋਸਫਰ ਹੋ ਗਿਆ, ਜਿੰਨੀਆਂ ਕੁ ਉਹਨਾਂ ਦਾ ਗਿਆਨ ਸਾਨੂੰ ਪੜ੍ਹਨ ਨੂੰ ਜਾਂ ਵੀਡੀਓ ਦੇ ਰਾਹੀਂ ਵੇਖਣ ਨੂੰ ਮਿਲਦਾ ਵੀ ਕੋਈ ਸੰਤਾਂ ਦੇ ਨਾਲ ਇੱਥੋਂ ਤੱਕ ਜੇਠ ਮਲਾਨੀ ਵਕੀਲ ਵਰਗੇ ਨਹੀਂ ਸਵਾਲ ਜਿਹੜੇ ਕਰ ਸਕੇ ਸੰਤਾਂ ਨੂੰ। ਦੁਨਿਆਵੀ ਵਿੱਦਿਆ ਦੀ ਜੇ ਗੱਲ ਕਰੀਏ ਵੀ ਇੰਨਾ ਹੀ ਪੜ੍ਹਿਆ, ਪਰ ਉਹਨਾਂ ਕੋਲ ਗੁਰਮਤਿ ਦੀ ਵਿੱਦਿਆ ਸੀ, ਗੁਰੂ ਦੀ ਵਿੱਦਿਆ ਸੀਗੀ। ਤੇ ਜਥੇਦਾਰ ਜਿਹੜੇ ਨੇ ਗੁਰਦੇਵ ਸਿੰਘ ਜੀ ਕੌਂਕੇ, ਇਹਨਾਂ ਨੇ ਜਿਹੜੀ ਇਹਨਾਂ ਦੀ ਗੁਰਮਤਿ ਦੀ ਵਿੱਦਿਆ ਵਾ ਉਹ ਦਮਦਮੀ ਟਕਸਾਲ ਦੀ ਆ, ਤੇ ਦਮਦਮੀ ਟਕਸਾਲ ਦੀ ਜਿਹੜੀ ਵਿੱਦਿਆ ਭਾਈ ਭਗੇੜ ਸਿੰਘ ਜੀ ਕਲਗੀਧਰ ਸੱਚੇ ਪਾਤਸ਼ਾਹ ਨੇ ਟਕਸਾਲ ਚਲਾਈ ਆ, ਤੇ ਜਿਹੜਾ ਸ਼ਰਧਾ ਭਾਵਨਾ ਦੇ ਵਿੱਚ ਰਹਿ ਕੇ ਉੱਥੇ ਜਿਹੜਾ ਬਾਣੀ ਬਾਣੇ ਦੇ ਨਾਲ ਜੁੜ ਜਾਂਦਾ ਤੇ ਉਹ ਇਤਿਹਾਸ ਸੰਗਤਾਂ ਨੇ 1978 ਤੋਂ ਲੈ ਕੇ ਤੇ 1993 ਤੱਕ ਵੇਖਿਆ, ਜਿੱਥੇ ਸੰਤ ਜਰਨੈਲ ਸਿੰਘ ਜੀ ਦਾ ਸੰਘਰਸ਼ ਵੀ ਤੇ ਜਿੱਥੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਸੰਘਰਸ਼ ਵੀ ਜਿਹੜਾ ਸੀਗਾ ਜਦੋਂ ਅਕਾਲ ਤਖ਼ਤ ਦੇ ਅਟੈਕ ਤੋਂ ਮਗਰੋਂ 1986 ਦੇ ਵਿੱਚ ਜਿਹੜਾ ਸੀਗਾ ਸਰਬੱਤ ਖਾਲਸਾ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਹੋਇਆ ਸੀਗਾ, ਔਰ ਉਹ ਸਰਬੱਤ ਖਾਲਸਾ ਇੱਕ ਐਸਾ ਵਿਲੱਖਣ ਸਰਬੱਤ ਖਾਲਸਾ ਸੀਗਾ ਵੀ ਜਿਹੜੀਆਂ ਸਮੁੱਚੀਆਂ ਹੀ ਸੰਪਰਦਾਵਾਂ ਜਥੇਬੰਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਕਿਤੇ ਉਹ ਦ੍ਰਿਸ਼ ਇੱਕ ਪਿਕਚਰ ਦੇ ਰੂਪ 'ਚ ਵੇਖਣ ਨੂੰ ਮਿਲ ਜੇ ਨਾ ਭਾਈ ਭਗੇੜ ਸਿੰਘ ਜੀ, ਤੇ ਕਿਤੇ ਇੱਦਾਂ ਨਹੀਂ ਲੱਗਦਾ ਵੀ ਕਿਤੇ ਜਗ੍ਹਾ ਹੋਏਗੀ ਜਿੱਥੇ ਸੰਗਤ ਨਾ ਖੜੀ ਹੋਏਗੀ। ਉਹ ਸਰਬੱਤ ਖਾਲਸਾ ਦੇ ਵਿੱਚ ਜਿਹੜਾ ਵਾ ਉਹ ਅਕਾਲ ਤਖ਼ਤ ਦੇ ਸਾਬਕਾ ਸਿੰਘ ਸਾਹਿਬਾਨ ਭਾਈ ਜਸਬੀਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸੰਤ ਜਰਨੈਲ ਸਿੰਘ ਦੇ ਭਤੀਜੇ ਜਿਹੜੇ ਨੇ ਉਹਨਾਂ ਨੂੰ ਜਥੇਦਾਰ ਚੁਣਿਆ ਗਿਆ ਤੇ ਉਹ ਉਦੋਂ ਜੇਲ੍ਹ ਦੇ ਵਿੱਚ ਸਨ, ਤੇ ਕਾਰਜਕਾਰੀ ਜਥੇਦਾਰ ਜਿਹੜਾ ਸੀਗਾ ਉਹ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਲਾਇਆ ਗਿਆ, ਜਿਨ੍ਹਾਂ ਦੀ ਕਾਰਜਕਾਰੀ ਜਥੇਦਾਰੀ ਦੀ ਨਿਯੁਕਤੀ ਵੱਲੋਂ ਸੰਗਤਾਂ ਨੇ ਸਿਰ ਮੱਥੇ ਤੇ ਪ੍ਰਵਾਨ ਕਰਕੇ ਸਰਬ ਪ੍ਰਮਾਣਤ ਇੱਕ ਜਥੇਦਾਰ ਉਹ ਹੋਏ ਨੇ, ਔਰ ਜਿਨ੍ਹਾਂ ਨੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਵੀ ਉਸ ਸਮੇਂ ਸੰਘਰਸ਼ ਦੇ ਸਮੇਂ ਵਿਖੜੇ ਸਮੇਂ ਦੇ ਵਿੱਚ ਇਹਨਾਂ ਨੇ ਜਿਹੜੀ ਅਕਾਲ ਤਖ਼ਤ ਸਾਹਿਬ ਦੀ ਸਿਧਾਂਤ ਦੀ ਜਿਹੜੀ ਆ ਸਹੀ ਅਰਥਾਂ ਦੇ ਵਿੱਚ ਜੇ ਕਹਿ ਲਈਏ ਤੇ ਜਿਹੜੀ ਅਕਾਲੀ ਫੂਲਾ ਸਿੰਘ ਤੋਂ ਬਾਅਦ ਕੋਈ ਉਦਾਹਰਨ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੀ ਦੇਣੀ ਹੋਵੇ ਨਾ ਕੁਰਬਾਨੀ ਜਜ਼ਬੇ ਵਾਲੀ, ਤੇ ਮੇਰੇ ਹਿਸਾਬ ਨਾਲ ਹੁਣ ਤੱਕ ਜੇ ਮੈਂ ਆਪਣੇ ਹਿਸਾਬ ਨਾਲ ਦਿਆਂ ਤੇ ਮੈਂ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ ਦਾ ਜ਼ਿਕਰ ਜਿਹੜਾ ਕਰਾਂ ਜੀ। ਤੇ ਭਾਈ ਕਪਤਾਨ ਸਿੰਘ ਜੀ ਆਪਣੇ ਕੋਲ ਸਮਾਂ ਵੀ ਜਿਹੜਾ ਇਸ਼ਾਰਾ ਕਰਦਾ ਜਾ ਰਿਹਾ, ਸੋ ਮੈਂ ਚਾਹੁੰਦਾ ਕਿ ਆਪਾਂ ਥੋੜਾ ਜਿਹਾ ਪੱਖ ਨੂੰ ਹੋਰ ਖੋਲ ਸਕੀਏ ਕਿ ਜਿੱਥੇ ਅੱਜ ਮੌਜੂਦਾ ਸਮੇਂ ਦੇ ਅੰਦਰ ਦੁਨਿਆਵੀ ਗਿਆਨ ਨੂੰ ਮੁੱਖ ਰੱਖ ਕਰਕੇ ਜਾਂ ਜਿਹੜੇ ਮੁਲਕਾਂ 'ਚ ਅਸੀਂ ਰਹਿ ਰਹੇ ਹਾਂ ਜ਼ਿੰਦਗੀ ਆਰਾਮ ਦੀ ਬਤੀਤ ਕਰ ਰਹੇ ਹਾਂ, ਅਤੇ ਅਸੀਂ ਅੱਜ ਉਸ ਸੰਘਰਸ਼ ਨੂੰ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ ਅਤੇ ਹੋਰ ਵੀ ਸ਼ੂਰਵੀਰ ਯੋਧੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਅਤੇ ਅਸੀਂ ਅੱਜ ਉਹਨਾਂ 'ਤੇ ਵੀ ਸਵਾਲ ਖੜ੍ਹੇ ਕਰਨੇ ਸ਼ੁਰੂ ਕਰ ਦਿੱਤੇ ਕਿ ਮਾਵਾਂ ਦੇ ਪੁੱਤ ਮਰਵਾ ਦਿੱਤੇ, ਕੌਮ ਦਾ ਨੁਕਸਾਨ ਬੜਾ ਹੋ ਗਿਆ, ਸਾਨੂੰ ਫਾਇਦਾ ਉਹਦੇ ਵਿੱਚੋਂ ਕੀ ਹੋਇਆ, ਅਤੇ ਉਸ ਗੱਲ ਨੂੰ ਕਿੰਨਾ ਕੁ ਜਾਇਜ਼ ਮੰਨਦੇ ਹੋ ਕਿ ਕੀ ਸਾਨੂੰ ਇਹ ਚੀਜ਼ਾਂ ਚੰਗੀ ਪਾਸੇ ਵੱਲ ਲੈ ਕੇ ਜਾ ਰਹੀਆਂ ਨੇ ਜਾਂ ਅਸੀਂ ਆਪਾਂ ਆਪਣੇ ਆਪ ਨੂੰ ਇੰਨਾ ਕੁ ਨੀਵਾਂ ਲੈ ਗਏ ਹਾਂ ਕਿ ਆਪਣੇ ਸ਼ੂਰਵੀਰ ਯੋਧਿਆਂ ਦੀ ਕੁਰਬਾਨੀ 'ਤੇ ਵੀ ਅਸੀਂ ਸਵਾਲ ਖੜ੍ਹੇ ਕਰਨੇ ਸ਼ੁਰੂ ਕਰ ਦਿੱਤੇ। ਨਹੀਂ ਵੇਖੋ ਭਾਈ ਭਗੇੜ ਸਿੰਘ ਜੀ, ਜਿਹੜਾ ਸਿੱਖ ਇਤਿਹਾਸ ਆ ਇਹ ਜਜ਼ਬੇ ਦਾ ਅਤੇ ਕੁਰਬਾਨੀਆਂ ਦਾ ਜਿਹੜਾ ਉਹ ਸ਼ੁਰੂ ਤੋਂ ਹੀ
ਸਿੱਖ ਇਤਿਹਾਸ ਰਿਹਾ ਵਾ। ਘੋੜਿਆਂ ਦੀਆਂ ਕਾਠੀਆਂ ਤੇ ਵਸੇਬੇ ਵੀ ਹੋਏ, ਜੀ ਜੰਗਲਾਂ ਕਾਨੂੰ ਵਾਲਾਂ ਦੇ ਸ਼ਬਦ ਵੀ ਜਿਹੜੇ ਸਾਡੇ ਉਹ ਵਸੇਬੇ ਹੋਏ, ਪਰ ਉਹਦੇ ਵਿੱਚੋਂ ਇਹ ਆ ਵੀ ਸੰਘਰਸ਼ ਦੇ ਵਿੱਚੋਂ ਸੰਘਰਸ਼ ਨੂੰ ਜਿਹੜਾ ਹੈ ਉਹ ਪਿੰਡੇ ਤੇ ਹੰਢਾ ਕੇ ਤੇ ਉਹਦੇ ਵਿੱਚੋਂ ਸਿੱਖ ਕੌਮ ਨੇ ਰਾਜ ਵੀ ਪ੍ਰਾਪਤ ਕੀਤੇ ਨੇ। ਪਰ ਉਹਨਾਂ ਸਮਿਆਂ ਦੇ ਵਿੱਚ ਸਿੱਖ ਜਿਹੜੇ ਸਨ ਸਿੱਖਾਂ ਦੇ ਨਾਲ ਮਿਲ ਕੇ ਸੰਘਰਸ਼ ਕਰਦੇ ਹੁੰਦੇ ਸਨ, ਆਪਸੀ ਭਾਵੇਂ ਕੋਈ ਮਤਭੇਦ ਵੀ ਹੁੰਦੇ ਸਨ। ਜਿਹੜਾ ਕੋਪਰ ਹੀੜੇ ਦੇ ਮੈਦਾਨ ਦਾ ਜ਼ਿਕਰ ਆਉਂਦਾ, ਜਿਹੜਾ ਘੱਲੂ ਘਾਰਾ ਹੋਇਆ ਜੀ, ਉਹਦੇ ਵਿੱਚ ਵੀ ਜਿਹੜਾ ਇੱਥੋਂ ਤੱਕ ਸੀਗੇ ਜਿਹੜੇ ਸਾਡੇ ਉਹਨਾਂ ਸਮਿਆਂ ਦੇ ਜਰਨੈਲ ਸਨ, ਜੱਸਾ ਸਿੰਘ ਆਹਲੂਵਾਲੀਏ ਵਰਗੇ ਜਿਹੜੇ ਮਿਸਲਾਂ ਦੇ ਸਰਦਾਰ ਵੀ ਸਨ, ਅਤੇ ਉਹਨਾਂ ਨੇ ਵੀ ਇਹ ਚੀਜ਼ ਪਹਿਲੇ ਰੱਖੀ ਵੀ ਪਹਿਲਾਂ ਪਹਿਲਾਂ ਜਿਹੜਾ ਉਹ ਧਰਮ ਨੂੰ ਬਚਾਉਣ ਦੀ ਗੱਲ ਹੈ ਜਿਹੜੇ ਆਪਸੀ। ਪਰ ਹੁਣ ਦੇ ਸਮੇਂ ਦੇ ਵਿੱਚ ਜਿਹੜਾ ਭਾਈ ਬਘੇਲ ਸਿੰਘ ਜੀ ਆਪਸੀ ਜਿਹੜੇ ਜਿਹੜੇ ਸਾਡੇ ਕੋਈ ਸੰਪਰਦਾਵਾਂ ਦੇ ਤੌਰ 'ਤੇ ਕਹਿ ਲਓ ਜਾਂ ਜਥੇਬੰਦਕ ਤੌਰ 'ਤੇ ਕਹਿ ਲਓ, ਉਹਦੇ ਵਿੱਚ ਜਿਹੜਾ ਵਾ ਉਹ ਪੰਥ ਦੀ ਸਾਰੂ ਸੋਚ ਨੂੰ ਅੱਗੇ ਲੈਣ ਦੇ ਯਤਨ ਘੱਟ ਕੀਤੇ ਜਾ ਰਹੇ ਨੇ ਅਤੇ ਇਹ ਯਤਨ ਜ਼ਿਆਦਾ ਕੀਤੇ ਜਾ ਰਹੇ ਨੇ ਵੀ ਜਿਵੇਂ ਕਪਤਾਨ ਸਿੰਘ ਹੈ ਵੀ ਬਘੇਲ ਸਿੰਘ ਦੀ ਲੱਤ ਖਿੱਚਣੀ ਆ, ਅਤੇ ਇਹ ਮੈਂ ਵੇਖਾਂ ਵੀ ਲੱਤ ਖਿੱਚਣੀ ਕਿੱਦਾਂ ਵਾ। ਇਹ ਨਹੀਂ ਮੈਂ ਵੇਖ ਰਿਹਾ ਵੀ ਬਘੇਲ ਸਿੰਘ ਜੇ ਮਾੜਾ ਮੋਟਾ ਹਿੱਲਣ ਲੱਗਾ ਡੋਲਣ ਲੱਗਾ ਤਾਂ ਮੈਂ ਇਹਨੂੰ ਸਹਾਰਾ ਦਿਆਂ ਵੀ ਇਹ ਖੜਾ ਕਿੱਦਾਂ ਹੋਵੇ। ਇਹ ਯਤਨ ਘੱਟ ਕੀਤੇ ਜਾ ਰਹੇ ਨੇ, ਲੱਤਾਂ ਖਿੱਚਣ ਦੇ ਯਤਨ ਜ਼ਿਆਦਾ ਕੀਤੇ ਜਾ ਰਹੇ ਨੇ, ਜਿਸ ਦੇ ਇਵਜ਼ ਵੱਲੋਂ ਜਿਹੜਾ ਹੈ ਸਾਡਾ ਮੌਜੂਦਾ ਸਮੇਂ ਦੇ ਵਿੱਚ ਆਹ ਹਾਲਾਤ ਹੋਣ ਡੇ ਨੇ। ਔਰ ਦੂਸਰਾ ਪੱਖ ਆ ਵੀ ਕਈ ਵਾਰੀ ਅਸੀਂ ਜਿਹੜੀ ਆ ਇੱਕਦਮ ਕਿਸੇ ਚੀਜ਼ ਦੇ ਉੱਤੇ ਕਾਫੀ ਜ਼ੋਰ ਲਾ ਕੇ ਉਹਨੂੰ ਫੈਲਾ ਦਿੰਦੇ ਹਾਂ, ਪਰ ਕੁਛ ਦਿਨਾਂ ਮਗਰੋਂ ਚੀਜ਼ ਜਿਹੜੀ ਆ ਠਾਂ ਦੀ ਠਾਂ ਮੁੜ ਕੇ ਉਹਦੇ ਵੱਲ ਅਸੀਂ ਜਿਹੜਾ ਖਿਆਲ ਨਹੀਂ ਕਰਦੇ, ਐਸਾ ਸਮਾਂ ਵੀ ਸਾਡੇ 'ਚ ਆ ਰਿਹਾ ਜੀ। ਅਤੇ ਭਾਈ ਕਪਤਾਨ ਸਿੰਘ ਜੀ, ਇੱਕ ਇਹਦੇ ਨਾਲ ਹੀ ਜੁੜਦਾ ਸਵਾਲ ਮੈਂ ਜ਼ਰੂਰ ਕਰਾਂਗਾ। ਤੁਸੀਂ ਗੱਲ ਕੀਤੀ ਹੈ ਕਿ ਇੱਕ ਦੂਸਰੇ ਨੂੰ ਜਿਹੜਾ ਉਹ ਲੱਤਾਂ ਖਿੱਚਣ ਦਾ ਕੰਮ ਬਹੁਤ ਜ਼ਿਆਦਾ ਹੋ ਰਿਹਾ, ਹਰ ਇੱਕ ਜਥੇਬੰਦੀ, ਹਰ ਇੱਕ ਸਿੱਖ, ਭਾਵੇਂ ਤੁਸੀਂ ਹਾਂ ਭਾਵੇਂ ਮੈਂ ਹਾਂ, ਗੱਲਾਂ ਜ਼ਰੂਰ ਕਰਦੇ ਹਾਂ, ਪ੍ਰੋਗਰਾਮਾਂ 'ਚ ਬਹਿ ਕੇ ਵੀ ਗੱਲ ਕਰਦੇ ਹਾਂ ਜੀ, ਇੱਕ ਝੰਡੇ ਥੱਲੇ ਇਕੱਠੇ ਹੋਈਏ, ਅਸੀਂ ਅੱਗੇ ਲੱਗੀਏ, ਤੁਰੀਏ ਜੀ, ਕੌਮ ਦੇ ਵਾਸਤੇ ਕੁਛ ਕਰ ਦਈਏ। ਪਰ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਕਿ ਅਸੀਂ ਪ੍ਰੋਗਰਾਮ ਤਾਂ ਕੋਈ ਦੇ ਨਹੀਂ ਰਹੇ ਸੰਗਤ ਨੂੰ, ਅੱਗੇ ਚੱਲਣਾ ਕਿੱਥੇ ਹੈ, ਚੱਲਣਾ ਕਿਹੜੇ ਪਾਸੇ ਨੂੰ ਆ, ਕਿਸ ਤਰੀਕੇ ਦੇ ਨਾਲ ਅਸੀਂ ਸੰਘਰਸ਼ ਕਰਨਾ ਹੈ ਜਾਂ ਕਿਸ ਸੰਘਰਸ਼ ਨੂੰ ਅਸੀਂ ਕਿਵੇਂ ਅਗਲੀ ਰਾਹ ਦੇਣੀ ਹੈ। ਪਰ ਇੰਨੀ ਗੱਲ ਜ਼ਰੂਰ ਕਰਦੇ ਹਾਂ ਜੀ, ਇਹ ਫਲਾਣਾ RSS ਦੇ ਨਾਲ ਰਲ ਗਿਆ, ਇਹ ਫਲਾਣਾ ਬਾਦਲਾਂ ਦੇ ਨਾਲ ਰਲ ਗਿਆ, ਅਤੇ ਕੋਈ ਕਿਸੇ ਦੇ ਨਾਲ ਰਲ ਗਿਆ, ਕਹਿਣ ਤੋਂ ਭਾਵ ਮੈਂ ਆਪਣਾ ਪ੍ਰੋਗਰਾਮ ਨਹੀਂ ਦੱਸ ਸਕਦਾ ਕਿ ਮੇਰੇ ਕੋਲ ਕੀ ਪ੍ਰੋਗਰਾਮ ਹੈ, ਮੈਂ RSS ਦਾ ਬੰਦਾ ਨਹੀਂ ਜਾਂ ਮੇਰੇ ਕੋਲ ਕੋਈ ਪ੍ਰੋਗਰਾਮ ਹੈ ਅਤੇ ਮੈਂ ਕੌਮ ਨੂੰ ਕੁਝ ਦੇ ਸਕਦਾ। ਹਰ ਪ੍ਰੋਗਰਾਮ ਦੇ ਵਿੱਚ, ਹਰ ਡਿਬੇਟ ਦੇ ਵਿੱਚ ਜਿਹੜਾ ਵੀ ਨੁਮਾਇੰਦਾ ਬੈਠਦਾ ਹੈ ਉਹ ਦੂਸਰੇ ਨੂੰ ਗਲਤ ਸਾਬਿਤ ਕਰ ਰਿਹਾ, ਇਹ ਨਹੀਂ ਦੱਸ ਰਿਹਾ ਕਿ ਮੇਰੇ ਕੋਲ ਕੀ ਪ੍ਰੋਗਰਾਮ ਹੈ ਜਾਂ ਮੈਂ ਕੌਮ ਦੇ ਵਾਸਤੇ ਕੀ ਸੋਚ ਰੱਖਦਾ। ਭਾਈ ਆਹ ਮੇਰੇ ਕੋਲ ਪ੍ਰੋਗਰਾਮ ਹੈ ਅਤੇ ਆਪਾਂ ਇਸ ਤਰੀਕੇ ਦੇ ਨਾਲ ਅੱਗੇ ਵੱਧ ਸਕਦੇ ਹਾਂ, ਇਸ ਚੀਜ਼ ਨੂੰ ਕਿਸ ਨਜ਼ਰ ਨਾਲ ਦੇਖਦੇ ਹਾਂ। ਵੇਖੋ ਭਾਈ ਬਘੇਲ ਸਿੰਘ ਜੀ, ਜਿਵੇਂ ਤੁਸੀਂ ਜ਼ਿਕਰ ਕੀਤਾ, ਮੈਂ ਕਿਸੇ ਦੀ ਹੋਰ ਦੀ ਗੱਲ ਤੇ ਨਹੀਂ ਕਰ ਸਕਦਾ ਜੀ, ਪਰ ਮੈਂ ਆਪਣੇ ਤੌਰ ਤੇ ਜਾਂ ਜਥੇਬੰਦੀਕ ਤੌਰ ਤੇ ਆਪਣੀ ਜਥੇਬੰਦੀ ਦੇ ਤੌਰ ਤੇ ਗੱਲ ਕਰ ਸਕਦਾ। ਦਾਸ ਨੇ ਔਰ ਪਿਛਲੇ ਕੁਝ ਸਮੇਂ ਦੇ ਵਿੱਚ ਕੁਝ ਸਿੰਘਾਂ ਨੂੰ ਵੀ ਕਿਹਾ ਵੀ ਭਾਈ ਸਾਨੂੰ ਨਾ ਚੌਧਰ ਦੀ ਲੋੜ ਆ, ਨਾ ਸਾਨੂੰ ਅੱਗੇ ਲੱਗਣ ਦੀ ਲੋੜ, ਜੇ ਕੋਈ ਸਾਂਝੇ ਤੌਰ ਤੇ ਫਰੰਟ ਬਣਾ ਕੇ ਕੌਮ ਦਾ ਬਣ ਸਕਦਾ ਤੇ ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਹਾਂ, ਸਾਨੂੰ ਉਹਦਾ ਵੀ ਕੋਈ ਨਹੀਂ ਚਾਹੀਦਾ। ਉਹਦੇ ਦੂਸਰੇ ਇਵਜ਼ ਵੱਲੋਂ ਜੀ, ਜਿਹੜਾ ਮੌਜੂਦਾ ਸਮੇਂ ਦੇ ਵਿੱਚ ਭਾਈ ਬਘੇਲ ਸਿੰਘ ਜੀ ਆਪਾਂ ਸਟੇਜਾਂ ਦੇ ਉੱਤੇ ਕਹਿ ਲਓ ਜਾਂ ਮੀਡੀਆ ਦੇ ਉੱਤੇ ਕਹਿ ਲਓ ਜਾਂ ਕਿਤੇ ਵੀ ਕਹਿ ਲਓ, ਜੀ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਈਏ ਗੱਲਾਂ ਨਾਲ ਕੁਛ ਨਹੀਂ ਬਣਨਾ। ਸਾਨੂੰ ਜਿਹੜਾ ਸਾਡਾ ਮੌਜੂਦਾ ਸੰਘਰਸ਼ ਗਿਆ ਵਾ ਜਾਂ ਸਮੇਂ ਦੀ ਜਿਹੜੀ ਲੋੜ ਆ ਉਹ ਸਾਨੂੰ ਜਿਹੜਾ ਹੈ ਉਹ ਜ਼ਮੀਨੀ ਪੱਧਰ ਦੇ ਉੱਤੇ ਕੰਮ ਕਰਨਾ ਪੈਣਾ। ਉਹਦਾ ਸਭ ਤੋਂ ਪਹਿਲਾਂ ਜਿਹੜਾ ਸਾਡਾ ਜਿਵੇਂ ਜਿਵੇਂ ਕਿ ਮਹੰਤਾਂ ਦੇ ਗੁਰਦੁਆਰਿਆਂ ਦੇ ਉੱਤੇ ਕਬਜ਼ੇ ਸਨ, ਜਿਹੜੀ ਗੋਰਿਆਂ ਦੀ ਸਰਕਾਰ ਸੀ ਉਹ ਵਿੱਚ ਇਨਵੋਲਵ ਸੀਗੀ, ਅਤੇ ਸਿੰਘਾਂ ਨੇ ਸਭ ਤੋਂ ਪਹਿਲਾਂ ਜਿਹੜਾ ਗੁਰਦੁਆਰਾ ਸੁਧਾਰਾਂ ਲਹਿਰਾਂ ਦੇ ਚੱਲੀਆਂ ਅਤੇ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਈ, ਜਿਹਦਾ ਇਤਿਹਾਸ ਆ। ਕਿਤੇ ਸਮਾਂ ਆਇਆ ਅਤੇ ਆਪਾਂ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਕਿਵੇਂ ਹੋਣ ਦੇ ਵਿੱਚ ਆਇਆ, ਹੁਣ ਤਾਂ ਅਕਾਲੀ ਦਲ ਵੱਖੋ ਵੱਖਰੇ ਬਣ ਗਏ ਨੇ, ਕੋਈ ਅਕਾਲੀ ਦਲ ਬਾਦਲ ਬਣ ਗਿਆ, ਕੋਈ ਅਕਾਲੀ ਦਲ ਲੌਂਗੋਵਾਲ ਬਣ ਗਿਆ, ਕੋਈ ਉਹ ਬਣ ਗਿਆ ਜਿਹਦਾ ਜਿਹਦੇ 'ਤੇ ਕਬਜ਼ਾ ਉਹਨੇ ਉਹ ਅਕਾਲੀ ਦਲ ਬਣਾ ਲਿਆ। ਅਸਲੀ ਅਕਾਲੀ ਦਲ ਕੀ ਸੀ ਅਤੇ ਕਿਵੇਂ ਬਣਿਆ, ਕਿਤੇ ਸਮਾਂ ਆਇਆ ਤਾਂ ਆਪਾਂ ਇਹਦੇ 'ਤੇ ਜ਼ਰੂਰ ਕਰਾਂਗੇ ਵਰਕ। ਸਭ ਤੋਂ ਪਹਿਲਾਂ ਜਿੰਨਾ ਚਿਰ ਸਿੱਖ ਕੌਮ ਜਿਹੜਾ ਵਾ ਉਹ ਸ਼੍ਰੋਮਣੀ ਕਮੇਟੀ ਤੋਂ ਸ਼ੁਰੂ ਕਰਕੇ ਜ਼ਮੀਨੀ ਪੱਧਰ ਤੋਂ ਸ਼ੁਰੂ ਕਰਕੇ ਔਰ ਪੰਜਾਬ ਦੇ ਲੋਕਾਂ ਦੀਆਂ ਕੀ ਜ਼ਰੂਰਤਾਂ ਨੇ, ਕੀ ਮਜਬੂਰੀਆਂ ਨੇ, ਉਹਨਾਂ ਨੂੰ ਪਛਾਣ ਕੇ ਨਬਜ ਆਪਾਂ ਨਹੀਂ ਤੁਰਦੇ, ਉਹਨਾਂ ਚਿਰ ਜਿਹੜਾ ਵਾ ਘੋਲ ਮਚੋਲਾ ਅਤੇ ਗੱਲਾਂ ਬਾਤਾਂ ਹੀ ਨੇ। ਅਤੇ ਜੇ ਆਪਾਂ ਜ਼ਮੀਨੀ ਪੱਧਰ 'ਤੇ ਕੰਮ ਕਰਕੇ ਤੁਰਾਂਗੇ, ਭਾਈ ਬਘੇਲ ਸਿੰਘ ਜੀ ਵੇਖੋ ਜਿਹੜਾ ਸੰਤ ਜਰਨੈਲ ਸਿੰਘ ਜੀ ਦਾ ਸੰਘਰਸ਼ ਸੀਗਾ, ਸੰਘਰਸ਼ ਬੜਾ ਜੋਬਨ 'ਤੇ ਚੱਲਿਆ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨੇ ਸਾਥ ਦਿੱਤਾ, ਹਰ ਬੰਨਿਓ ਕੋਈ ਕਸਰ ਨਹੀਂ ਰਹੀ, ਦੋਵਾਂ ਥਾਵਾਂ ਤੋਂ ਕਸਰ ਰਹਿ ਗਈ। ਇੱਕ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਧਾਨ ਉਸ ਸਮੇਂ ਨੇ ਸਾਥ ਨਹੀਂ ਦਿੱਤਾ ਸੰਤਾਂ ਦਾ, ਇੱਕ ਉਸ ਸਮੇਂ ਦੇ ਅਕਾਲੀ ਦਲ ਨੇ ਸਾਥ ਨਹੀਂ ਦਿੱਤਾ, ਅਤੇ ਅੱਜ ਵੀ ਸਾਡੇ 'ਚ ਉਹ 1984 ਤੋਂ ਜਿੱਥੇ ਖੜੇ ਸੀ ਅੱਜ ਵੀ ਆਪਾਂ ਉੱਥੇ ਹੀ ਖੜੇ ਹਾਂ। ਅੱਜ ਵੀ ਅਸੀਂ ਉਹ ਚੀਜ਼ ਨੂੰ ਪਛਾਣ ਕੇ
उस पावर नूं अपने हत्थां च लैण दा जां उस पावर नूं इस्तेमाल करन दा असीं यतन नहीं कर रहे, पर जरूरत है सानूं जिन्ना चिर आपां उस बंदे नूं नहीं तुरांगे उन्ना चिर आपां ये जिहड़ी साडी गल्लां बातां जां जिथे आपां खड़े आ जां जिथे कौम खड़ी आ जां जिथे आपां खड़े आ ये इत्थे दे इत्थे आपां घूमण घेरी दे विच ही रहांगे, कोई रस्ता नजर नहीं उन्ना चिर आ रिहा। सो संगत जी, अज दा मेरा मुद्दा जिहड़ा उह श्रोमणी कमेटी दा जां इलैक्शन दा नहीं, पर इह गल संघर्ष दे नाल जुड़दी है, इस करके गल करनी बन जांदी है। सो भाई कप्तान सिंह जी, खास तौर ते अज दा जिहड़ा आपणा श्रद्धांजलि प्रोग्राम मैं कौम दे उस महान जथेदार वास्ते जिन्हां ने अपना आप कुरबान करके सानू यह पूरने पा के दसे ने कि असी अपने वास्ते मजलूमां दे हक्कां वास्ते जिहड़ा किवें खालसा कुरबानियां करदा रहे, आखिरी शब्दां दे विच श्रद्धांजलि रूप आवाजे कौम टीवी दे राहीं की कहना चाहो जी? भाई बगैर सिंह जी, एक मैं नाल जिक्र करदा जावां, जदों भाई गुरदेव सिंह जी कौम के विचरदे सन ते जिदां हुण फिर जिहड़ियां ने बसां दे विच ते गाने लगदे हुंदे ना, लचर गाने सारा कुछ लगे हुंदे ने, पर जदों ओह जथेदार सी विचरदे सन ते बसां दे विच पबलिक ट्रांसपोर्टां दे विच कविशरी ते ढाडी बारां ते कीर्तन चलदे हुंदे सन, उहनां दा ऐसा सीगा भजन बंदगी दे नाल उहनां ने बाणी बाणे दे नाल संगतां नूं बहुत जोड़िया ते उहनां नूं जिहड़ा चुक के भाई बघेल सिंह जी पुलिस ने बहुत तशद्दुद कीता, और 1 जनवरी 1993 नूं जिहड़ा है उहनां नूं जिवें उहनां दे जीवनी चों पता लगदा वी उहनां नूं बन्न के रुख दे नाल जीभां विच मारियां गईयां, गर्म सरिए कर करके उन्हां दे पेड़ थाने लंघाए गए, बहुत तशद्दद करके उन्हां नूं शहीद करके ते जिहड़ा वा ओह पाणी दे विच जिवें कहिंदे रोड़िया गया जां पत्थर बन्ह के नाल उन्हां नूं जिहड़ा शहीद कर दिता गया, पर मेरे हिसाब नाल समें दीआं सरकारां जां प्रशासन दे कागजां च उन्हां नूं अजे भी भगौड़ा करार जिहड़ा ओह दिता होया वा, पर असी इस बंदे नूं उस बंदे नूं वी साडी कौम ने जां असी ध्यान जिहड़ा ओह नहीं कीता, पर उन्हां दी बहुत वड्डी जिहड़ी ओह शहादत सीगी उन्हां दी शहादत नूं कोट कोट प्रणाम असी करदे हां, इंटरनेशनल पंथक दल जथेबंदी वल्लों असी उन्हां नूं कोट कोट जिहड़ा ओह प्रणाम करदे हां, और आप जी दा रवाजे कौम टीवी दा बहुत धन्नवाद करदे हां वी जिन्हां ने कम सो कम सानूं इह इन्ना क समां बख्शिया ਵੀ ਅਸੀਂ ਉਹਨਾਂ ਦੇ ਬਾਰੇ ਜੇ ਹੋਰ ਕੁਛ ਨਹੀਂ ਤਾਂ ਉਹਨਾਂ ਦੀ ਸ਼ਹਾਦਤ ਦੀ ਉਹਨਾਂ ਦੀ ਜੀਵਨੀ 'ਤੇ ਗੱਲ ਹੀ ਕਰ ਸਕੀਏ, ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰ ਸਕੀਏ, ਔਰ ਇਹ ਇਕਰਾਰ ਕਰ ਸਕੇ ਵੀ ਉਹਨਾਂ ਦੇ ਪਾਏ ਪੂਰਨਿਆਂ 'ਤੇ ਗੁਰੂ ਕਿਰਪਾ ਕਰੇ ਮੇਰੀ ਪੀਰੀ ਦਾ ਮਾਲਕ 'ਤੇ ਚੱਲਣ ਦਾ ਯਤਨ ਕਰੀਏ ਜੀ। ਬਹੁਤ ਬਹੁਤ ਭਾਈ ਕਪਤਾਨ ਸਿੰਘ ਜੀ, ਆਪ ਜੀ ਦਾ ਧੰਨਵਾਦ। ਸੋ ਸਰੋਤੋ, ਇੱਥੇ ਹੀ ਜਿਹੜਾ ਸਮਾਂ ਸਮਾਪਤ ਹੈ। ਸੋ ਅੱਜ ਦਾ ਇਹ ਖਾਸ ਪ੍ਰੋਗਰਾਮ ਸਮਰਪਿਤ ਸੀ ਭਾਈ ਗੁਰਦੇਵ ਸਿੰਘ ਜੀ ਕੌਂਕੇ, ਜਿਨ੍ਹਾਂ ਦੀ ਸ਼ਹਾਦਤ ਅੱਜ ਦੇ ਦਿਨ ਹੋਈ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਪਿਆਰ ਇਤਫਾਕ ਦੇ ਨਾਲ ਇਹੋ ਜਿਹੇ ਸੂਰਬੀਰਾਂ ਦੇ ਜੀਵਨ ਤੋਂ ਸੇਧ ਲੈ ਕੇ ਅਸੀਂ ਮੌਜੂਦਾ ਸਮੇਂ ਦੇ ਅੰਦਰ ਵੀ ਅੱਗੇ ਚੱਲ ਸਕੀਏ, ਅਤੇ ਆਵਾਜ਼ੇ ਕੌਮ ਟੀਵੀ ਆਪ ਜੀ ਦੇ ਵਾਸਤੇ ਬਹੁਤ ਬਿਹਤਰੀਨ ਪ੍ਰੋਗਰਾਮਾਂ ਦੇ ਰਾਹੀਂ ਜਿਹੜਾ ਉਹ ਹਾਜ਼ਰ ਹੋ ਰਿਹਾ ਹੈ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕੀਤਾ ਜਾਵੇ ਅਤੇ ਸੰਗਤਾਂ ਦੇ ਨਾਲ ਸਾਂਝ ਕਰਕੇ ਜਿਹੜਾ ਹੈ ਆਪਾਂ ਇਹਨਾਂ ਪ੍ਰੋਗਰਾਮਾਂ ਨੂੰ ਸਪੋਂਸਰ ਵੀ ਕਰਨਾ ਹੈ, ਅਤੇ ਗੁਰੂ ਘਰਾਂ ਦੇ ਵਿੱਚੋਂ ਅਤੇ ਹੋਰ ਵੀ ਆਪ ਜੀ ਦੇ ਸਹਿਯੋਗ ਦੀ ਜਿਹੜੀ ਹੈ ਉਹ ਬਹੁਤ ਜ਼ਰੂਰਤ ਹੈ, ਅਤੇ ਸੰਗਤਾਂ ਬੜੇ ਵੱਡੇ ਪੱਧਰ ਦੇ ਉੱਪਰ ਜਿਹੜਾ ਉਹ ਅਪਰੋਚ ਕਰਕੇ ਪ੍ਰੋਗਰਾਮ ਜਿਹੜੇ ਉਹ ਸਪੋਂਸਰ ਕਰ ਰਹੀਆਂ ਹਨ, ਤਾਂ ਜੋ ਆਪਾਂ ਬਿਨਾਂ ਕਿਸੇ ਰੋਕ ਟੋਕ ਤੋਂ ਜਾਂ ਕਈ ਵਾਰ ਬਹਾਨਾ ਬਣਾਇਆ ਜਾਂਦਾ ਹੈ ਜੀ ਅਸੀਂ ਗੱਲ ਕਰ ਨਹੀਂ ਸਕਦੇ ਜਾਂ ਸਾਡੇ ਉੱਪਰ ਕੋਈ ਪਾਬੰਦੀ ਹੈ, ਉਹਨਾਂ ਚੀਜ਼ਾਂ ਨੂੰ ਖਤਮ ਕਰਕੇ ਆਪਣੇ ਹੱਕ ਦੀ ਆਪਣੇ ਪੱਖ ਦੀ ਨਿਰੋਲ ਅਤੇ ਨਿਧੜਕ ਹੋ ਕੇ ਗੱਲ ਜਿਹੜੀ ਉਹ ਕਰ ਸਕੀਏ ਜੀ। ਆਵਾਜ਼ੇ ਕੌਮ ਟੀਵੀ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇੱਥੇ ਹੀ ਆਪ ਜੀ ਦਾ ਭਾਈ ਕਪਤਾਨ ਸਿੰਘ ਜੀ ਧੰਨਵਾਦ ਕਰਦੇ ਹਾਂ ਅਤੇ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਪ੍ਰੋਗਰਾਮ ਦੇਖਿਆ ਜੀ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।